Ah!
गुरु की संगत के रूप में जुड़ बैठे गुरु के साजन अज खालसा जी इतिहास अज करन तो पहला साहब इकबाल गुरु गोबिंद सिंह महाराज जी की पावन पवित्र बख्शिश राही मन बिरतियां की एकाग्रता वास्ते आप जी तो उसी समय मेरे दाता जी का एक निजम है सिंह सिंह नूं मिले ते फतेह अर्ज करे। जदों असीं इक दूजे दे सामने कोई फतेह अर्ज करते हाँ कलगी वाले पातशाह ने साडे ते अपार बख्शिश की। जिते महाराज ने सानू अपने नादी पुत्र बनाया उत्थे महाराज ने हर शब्द नाल सानू निरंकार नाल भी जोड़िया वैगुरु नाल भी जोड़िया। जदों असीं इक दूजे दे सामने होके फतेह अर्ज करते हाँ दो वारी वैगुरु दा जाप होता। मेरे दाते ने सिख कौम उत्ते जिन्नियां महान बख्शां कीतियां किसी कौम के पैगंबर ने अपनी उम्मत उत्ते अपनी कौम उत्ते इन्नियां बख्शां नहीं कीतियां। उस दादे की बख्शिश के पात्र बनने एकाग्रता बनाई बड़ी लाजमी नाले महाराज जी कहते भी नहीं सुखमी साहब प्रभु की उस्तत करो सतबीर सावधान एकाग्र चित। एकाग्र चित तो बिना ना प्रभु की उस्तत की जा सकती ना सुनी जा सकती। कहने वाले की भी एकाग्रता चाहिए और सुनने वाले की भी चाहिए। जदों सुनने वाले की आवाज बक्ते के कन्नों में पैंदी है उसके ख्याल टूट जाते। इस करके गुजारिश है सावधान होकर चित की एकाग्रता बना के गुरु के हुक्मों की पालना करते हुए एक दूजे के सामने होंदे वाहगुरु का जाप करिए ते सारी सिख संगत एक वाक विच कहो जी वाहगुरु जी का खालसा वाहगुरु जी की फतह। कलगी वाले पातशाह गुरु गोबिंद सिंह महाराज जी नादेड़ की पावन धरती से सतखंड प्याना किया। गुरु ग्रंथ साहब महाराज ने पांच परिक्रमा कीतियां पांच पैसे रख के महाराज ने सिख जगत को मुखातब होकर कुछ शब्द कहे। वो शब्द असी महाराज की हाजरी खलो के गले पला पा के अपनी रसना तो गाने आग्या पई अकाल की तबह तलाल पंथ। सब सिख को हुक्म है गुरु मान्यो पंथ। महाराज ने इतने बेनती शब्द नहीं वरत्या हुक्म शब्द वरत्या। बेनती किसी भी स्वीकार की जा सकती है मनुख की मर्जी वह सुने या ना सुने अमल में लियावे या ना लिया हुक्म की उलंघना नहीं की जा सकती। जिस देश में जिससे आप ही रही हो सरकार कोई हुक्म जारी कर दे अभी पालना ना करिए रिपोर्ट कर देंगे। सरकारों के हुक्म की पालना करनी पी गुरु भी हुक्म करना है। और कलगी वाले पातशाह महाराज ने आख्या शरीर करके देह की प्रथा खत्म होगी शब्द गुरु गुरु ग्रंथ साहब महाराज जी ने सचे पातशाह ने इतने तीन शब्द सिख जगत को खान होकर अपनी पावन रसना तो कहे पूजा अकाल की। महाराज ने कहा अकाल पुरख की पूजा करनी उसको बिना होर किसी ने मनना नहीं। पूजा अकाल की परचा शब्द का तीजा शब्द श्री महाराज का दीदार खालसे। अकाल पुरख को ही मनना है जिन्हें सृष्टि को पैदा किया है। परचा शब्द का लेना है गुरु ग्रंथ साहब महाराज जी का जो गुरु हुक्म कर उन्होंने पालना करनी तो जे मेरे दर्शन करने की भावना होए दीदार खालसे का। जदों तुसीं खालसे के दर्शन करोगे खालसे चो तुहानूं मैं नजरां साहब गुरु गोबिंद सिंह महाराज जी ने हुक्म किया है। तो कलगी वाले पातशाह महाराज के हुक्मों की पालना सानूं विशेष तौर पर करनी चाहिए। असी जदों सिंह को मिलिए सानू गुरु गोबिंद सिंह महाराज के दर्शन हो दर्शन जदों गुरु ने हो गए फिर साडे विच त्रेड़ा नहीं मुहब्बत बन गई फिर साडा प्यार बनेगा कलावे पैणगे गलवकड़ियां पैणगियां एक दूजे को अपनी जिंदगी घोल कमाउण दा चाओ पैदा होगा। इस पासे असी ध्यान नहीं देते महाराज ने हुक्म कर दिते सन पालना नहीं की जा रही। दीदार खालसे का खालसे का दीदार मेरा दीदार होगा। खालसा एक दूजे के दीदार तो करता है पर गुरु नहीं वेखता दीदार असल में दीदारियों की तलब नहीं होंगी। जब दीदारियों की तलब बन जाए गुरु दिसेगा। कलगी वाले पातशाह महाराज के हुक्मों की घोर अलंघना की जा रही। मैं दावे आखना है आपको अपने हिरदे में झाक के वेखिया जाए। महाराज कहते ने पूजा अकाल की असी अकाल के पुजारी भी बहुत आदि नहीं परचा शब्द का
ਅਸੀਂ ਸ਼ਬਦ ਦਾ ਪਰਚਾ ਵੀ ਆਪਣੇ ਹਿਰਦੇ ਵਿੱਚ ਨਹੀਂ ਵਸਾਉਂਦੇ। ਅਸੀਂ ਲਿਖਿਆ ਹੋਇਆ ਹੁਕਮਨਾਮਾ ਪੜ੍ਹ ਕੇ ਪੌੜੀਆਂ ਤੋਂ ਥੱਲੇ ਉਤਰਦੇ ਉਤਰੇ ਵਸਾਰਦੇ ਨੇ। ਪਰਚਾ ਸ਼ਬਦ ਦਾ ਕਦੇ ਵੀ ਆਪਣੇ ਦੇਹ ਵਿੱਚ ਉਤਾਰਨ ਦਾ ਯਤਨ ਨਹੀਂ ਕੀਤਾ। ਔਰ ਇਸ ਦੇ ਨਾਲ ਨਾਲ ਮਾਫ ਕਰਨਾ, ਅਸੀਂ ਸਿੰਘ ਨੂੰ ਮਿਲ ਕੇ ਗੁਰੂ ਦੇ ਦੀਦਾਰ ਵੀ ਉਹਦੇ ਵਿੱਚੋਂ ਨਹੀਂ ਕਰਦੇ। ਜੇ ਕਰਦੇ ਹੋਈਏ ਕਿ ਤਰੇੜਾਂ ਅਤੇ ਵਿੱਥਾਂ ਇਹ ਵੇਤ ਬਾਕੀ ਦੇਖਣ ਲਈ ਨਾ ਮਿਲੇ। ਜਿਹੜੇ ਜਾਣਦੇ ਨੇ ਦੀਦਾਰ ਖਾਲਸੇ ਦਾ ਕੀਤਿਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਹੁੰਦੇ ਨੇ, ਉਹ ਤਾਂ ਆਪਣੀ ਜ਼ਿੰਦਗੀ ਵੀ ਘੁਮਾ ਦਿੰਦੇ ਨੇ ਖਾਲਸੇ ਦੇ। ਉਹ ਤਾਂ ਖਾਲਸੇ ਦਾ ਜੁੜਦਾ ਹੋਇਆ ਮੁੜਕਾ ਵੇਖ ਕੇ ਆਪਣੇ ਖੂਨ ਦਾ ਕਦਰਾ ਕਦਰਾ ਵਹਾ ਦਿੰਦੇ ਨੇ। ਉਹ ਤਾਂ ਖਾਲਸੇ ਨੂੰ ਵੇਖ ਕੇ ਆਪਣੀ ਜ਼ਿੰਦਗੀ ਦੀ ਬਾਜ਼ੀ ਲਾ ਦਿੰਦੇ ਨੇ। ਉਹ ਤਾਂ ਖਾਲਸੇ ਨੂੰ ਵੇਖ ਕੇ ਆਪਣਾ ਆਪ ਕੁਰਬਾਨ ਕਰ ਦਿੰਦੇ ਨੇ। ਉਹ ਤਾਂ ਖਾਲਸੇ ਨੂੰ ਵੇਖ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕਰਦੇ। ਜਿਨ੍ਹਾਂ ਦੀ ਇਹ ਭਾਵਨਾ ਬਣ ਜਾਂਦੀ ਹੈ ਉਹ ਗੁਰੂ ਦੇ ਦਰ 'ਤੇ ਪ੍ਰਵਾਨ ਚੜ੍ਹਦਾ। ਜਿਹੜਾ ਸਰਕਾਰ ਦੇ ਹੁਕਮ ਦੀ ਉਲੰਘਣਾ ਕਰਦਾ ਸਰਕਾਰ ਦੀਆਂ ਨਜ਼ਰਾਂ ਵਿੱਚ ਗਿਰ ਜਾਂਦਾ, ਡਿਪੋਰਟ ਕਰ ਦਿੱਤਾ ਜਾਂਦਾ ਹੈ। ਜਿਹੜਾ ਗੁਰੂ ਦੇ ਹੁਕਮ ਦੀ ਉਲੰਘਣਾ ਕਰਦਾ ਹੈ ਗੁਰੂ ਵੀ ਆਪਣੇ ਦੇਸ਼ ਵਿੱਚੋਂ ਆਪਣੇ ਧਰਮ ਵਿੱਚੋਂ ਉਸ ਨੂੰ ਡਿਪੋਰਟ ਕਰ ਦਿੰਦਾ। ਇਸ ਕਰਕੇ ਖਾਲਸੇ ਦੇ ਦੀਦਾਰਿਆਂ ਦੀ ਤਲਬ ਰੱਖਣੀ ਚਾਹੀਦੀ। ਜੇ ਅਸੀਂ ਖਾਲਸਿਆਂ ਦੇ ਦੀਦਾਰਿਆਂ ਦੀ ਤਲਬ ਰੱਖੀਏ, ਖਾਹਿਸ਼ ਰੱਖੀਏ, ਖਾਲਸੇ ਵਿੱਚ ਗੁਰੂ ਨੂੰ ਵੇਖੀਏ, ਜੋ ਕੁਛ ਸਾਡੇ ਦੇਸ਼ ਵਿੱਚ ਸਾਡੀ ਕੌਮ ਵਿੱਚ ਸਾਡੇ ਭਰਾਵਾਂ ਵਿੱਚ ਹੋ ਰਿਹਾ ਹੈ, ਇਹ ਪਰੇ ਕਰਕੇ ਅਸੀਂ ਇੱਕਜੁੱਟ ਹੋ ਜਾਈਏ। ਅਤੇ ਜਿਹੜੇ ਪਰਿਵਾਰ ਮਿਲ ਕੇ ਚੱਲਦੇ ਨੇ ਕਾਮਯਾਬੀਆਂ ਉਹਨਾਂ ਦੇ ਕਦਮਾਂ ਵਿੱਚ ਹੁੰਦੀ, ਜਿਹੜੇ ਪਰਿਵਾਰ ਮਿਲ ਕੇ ਚੱਲਦੇ ਨੇ ਕਾਮਯਾਬੀਆਂ ਉਹਨਾਂ ਦੇ ਚਰਨ ਚੁੱਕਦੀਆਂ ਨੇ ਆਪਣੇ ਆਲੇ ਦੁਆਲੇ ਨਜ਼ਰ ਮਾਰ ਕੇ। ਜਿਨ੍ਹਾਂ ਦੇ ਕਨੇਡਾ ਵਿੱਚ 50-50, 60-60 ਟਰੱਕ ਚੱਲਦੇ ਹੋਣਗੇ, ਉਹਨਾਂ ਦਾ ਇੱਕ ਦੂਜੇ ਨਾਲ ਇਤਫਾਕ ਹੋਏ। ਪੰਜਾਬ ਦੀ ਧਰਤੀ ਦੇ ਨਜ਼ਰ ਮਾਰ ਕੇ ਵੇਖ ਲਓ, ਇਤਫਾਕ ਨਾਲ ਮਨੁੱਖ ਤਰੱਕੀ ਜਾਗਤਾ ਬਣਦਾ ਹੈ, ਬੇਇਤਫਾਕੀ ਨਾਲ ਚੁੱਲ੍ਹਿਆਂ 'ਤੇ ਘਾਹ ਉੱਗ ਪੈਂਦਾ। ਜਦੋਂ ਕੌਮਾਂ ਬੇਇਤਫਾਕੀ ਦਾ ਸ਼ਿਕਾਰ ਹੋ ਜਾਂਦੀਆਂ, ਕੌਮਾਂ ਪਹਿਲੀ ਗੱਲ ਤਾਂ ਮੈਦਾਨੇ ਰਹਿੰਦੇ ਜਾ ਕੇ ਹਾਰਦੀਆਂ ਨਹੀਂ, ਜੇ ਹਾਰ ਜਾਣ ਵੀ ਤਾਂ ਉੱਠ ਕੇ ਫਿਰ ਆਪਣੇ ਦੇਸ਼ ਦੀ ਆਜ਼ਾਦੀ ਲਈ ਲੜਨ ਵਾਸਤੇ ਤਿਆਰ ਹੋ ਜਾਂਦੀਆਂ। ਪਰ ਜਦੋਂ ਕੌਮਾਂ ਬੇਇਤਫਾਕੀ ਦਾ ਸ਼ਿਕਾਰ ਹੋ ਜਾਂਦੀਆਂ, ਇਹਨਾਂ ਵਿੱਚ ਤੇੜਕ ਪੈ ਜਾਂਦੀਆਂ, ਫਿਰ ਇਕੱਠੇ ਹੋਏ ਮੁਕਾਮ ਦੀ ਇੱਟ ਟਵਾਣ, ਕੌਮਾਂ ਵੱਖਰੇ ਵੱਖਰੇ ਫਿਰਕਿਆਂ ਵਿੱਚ ਵੰਡੀਆਂ ਜਾਂਦੀਆਂ ਔਰ ਤਰ੍ਹਾਂ ਤਰ੍ਹਾਂ ਦੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ। ਤਾਂ ਮੈਂ ਬੇਨਤੀ ਕਰ ਰਿਹਾ ਸਾਂ, ਹਜ਼ੂਰ ਕਹਿੰਦੇ ਦੀਦਾਰ ਖਾਲਸੇ ਦਾ, ਜਦੋਂ ਅਸੀਂ ਗੁਰੂ ਸਮਝ ਕੇ ਖਾਲਸੇ ਦਾ ਦੀਦਾਰ ਕਰਾਂਗੇ, ਉਹਦੇ ਵਿੱਚ ਸਾਨੂੰ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦੀ ਝਲਕ ਪਵੇਗੀ। ਹਰ ਮਿਸ਼ਨ ਵਿੱਚ ਗੁਰੂ ਘਰ ਪਾਉਣ ਵਾਲਾ ਸਿੱਖ ਕਾਮਯਾਬ ਹੋ ਜਾਵੇ। ਭਾਈ ਮਨੀ ਸਿੰਘ ਸਾਹਿਬ ਜੀ ਦੇ ਹਿਰਦੇ ਵਿੱਚ ਵੀ ਇਹੀ ਭਾਵਨਾ ਹੈ। ਉਹ ਭਾਈ ਮਨੀ ਸਿੰਘ ਸਾਹਿਬ ਜੀ ਜਿਹੜੇ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ, ਮੈਂ ਅਕਸਰ ਕਈ ਵਾਰ ਇਹ ਗੱਲ ਕੀਤੀ ਹੈ, ਜਦੋਂ ਅਸੀਂ ਧਾਰਮਿਕ ਅਤੇ ਰਾਜਸੀ ਆਗੂ ਦੀ ਚੋਣ ਕਰਦੇ ਹਾਂ ਅਸੀਂ ਬਹੁਤ ਵੱਡੀਆਂ ਕੁਤਾਹੀਆਂ ਕਰਾਂਗੇ। ਸਾਨੂੰ ਰਾਜਸੀ ਆਗੂ ਦੀ ਚੋਣ ਕਰਨ ਤੋਂ ਪਹਿਲਾਂ ਉਹਦਾ ਆਚਰਣ, ਉਹਦਾ ਜੀਵਨ, ਉਹਦੀ ਦੇਸ਼ ਪ੍ਰਤੀ, ਕੌਮ ਪ੍ਰਤੀ ਵਫ਼ਾਦਾਰੀ ਨੂੰ ਬੜੇ ਦੂਰ ਅੰਦੇਸ਼ੀ ਤੋਂ ਦੇਖਣਾ ਚਾਹੀਦਾ। ਉਹ ਲਾਲਚੀ ਦੇ ਸਵਾਰਥੀ ਨਾ ਹੋਵੇ, ਕੌਮ ਨੂੰ ਛਿੱਕੇ ਨਾ ਟੰਗ ਦੇਵੇ, ਆਪਣੀਆਂ ਝੋਲੀਆਂ ਭਰਨ ਵਾਸਤੇ ਨਾ ਰਾਜਸੀ ਆਗੂ ਬਣੇ। ਉਹਦੇ ਦਿਲ ਵਿੱਚ ਦੇਸ਼ ਪ੍ਰਤੀ, ਕੌਮ ਪ੍ਰਤੀ ਭਾਵਨਾ ਹੈ, ਜੇ ਹੈ ਤਾਂ ਉਹਦੀ ਇਮਦਾਦ ਕਰਨੀ ਚਾਹੀਦੀ, ਨਹੀਂ ਤਾਂ ਕੋਈ ਯੋਗ ਆਗੂ ਲੱਭ ਕੇ ਰਾਜਨੀਤਿਕ ਆਗੂ ਚੁਣ ਲੈਣਾ ਚਾਹੀਦਾ। ਇਸ ਦੇ ਨਾਲ ਨਾਲ ਜੇ ਕੋਈ ਧਰਮ ਵਿੱਚ ਕਮਜ਼ੋਰੀ ਆਉਂਦੀ ਅਤੇ ਧਾਰਮਿਕ ਆਗੂ ਦੀਆਂ ਖਰਾਮੀਆਂ ਹੋਣਗੀਆਂ, ਧਾਰਮਿਕ ਆਗੂ ਕਮਜ਼ੋਰ ਹੋਵੇਗਾ, ਉਹ ਧਰਮ ਕਦੇ ਵੀ ਨਹੀਂ ਟੁੱਟਦਾ, ਉਹ ਧਰਮ ਕਦੇ ਵੀ ਕਮਜ਼ੋਰ ਨਹੀਂ ਪੈਂਦਾ, ਜਿਨ੍ਹਾਂ ਦੇ ਧਾਰਮਿਕ ਆਗੂ ਸ਼ਕਤੀਸ਼ਾਲੀ ਹੁੰਦੇ ਨੇ ਔਰ ਧਰਮ ਪ੍ਰਤੀ ਨੇੜਤਾ ਰੱਖਦੇ। ਮੇਰੀ ਕੌਮ ਦੀ ਤ੍ਰਾਸਦੀ ਇਹ ਬਦਕਿਸਮਤੀ ਹੈ, ਮੇਰੀ ਕੌਮ ਕੋਲ ਨਾ ਤਾਂ ਕੋਈ ਰਾਜਨੀਤਿਕ ਆਗੂ ਚੰਗਾ ਹੈ ਅਤੇ ਨਾ ਕੋਈ ਧਾਰਮਿਕ ਆਗੂ, ਅਟਲ ਸੱਚਾਈ ਹੈ। ਕੋਈ ਗਿਲਾ ਮੰਨੇ ਇਹ ਮੇਰੇ ਵੱਸ ਦੀ ਬਾਤ ਨਹੀਂ, ਮੈਂ ਗੁਰੂ ਘਰ ਢਾਡੀ ਹਾਂ, ਇਹ ਕਹਿਣਾ ਮੇਰਾ ਫਰਜ਼ ਬਣਦਾ। ਇਹ ਸਾਡੀਆਂ ਜ਼ਿੰਮੇਵਾਰੀਆਂ ਨੇ ਜਿਨ੍ਹਾਂ ਦੀ ਅਸੀਂ ਉਲੰਘਣਾ ਕਰ ਰਹੇ ਹਾਂ। ਨਾ ਅਸੀਂ ਕੋਈ ਰਾਜਨੀਤਿਕ ਆਗੂ ਚੰਗਾ ਚੁਣ ਸਕਦੇ ਹਾਂ ਯੋਗਤਾ ਵਾਲਾ, ਨਾ ਅਸੀਂ ਕੋਈ ਧਾਰਮਿਕ ਆਗੂ ਚੰਗਾ ਚੁਣ। ਜਦੋਂ ਧਾਰਮਿਕ ਅਤੇ ਰਾਜਨੀਤਿਕ ਆਗੂ ਕੌਮਾਂ ਦੇ ਚੰਗੇ ਹੋਣਗੇ, ਕੌਮ ਪਹਾੜਾਂ 'ਤੇ ਵੀ ਵੱਧ ਕੇ ਚੋਟੀ 'ਤੇ ਆਪਣਾ ਝੰਡਾ ਚਲਾ ਦੇਵੇਗੀ। ਅਗਰ ਜੇ ਰਾਜਨੀਤਿਕ ਅਤੇ ਧਾਰਮਿਕ ਆਗੂ ਕੌਮ ਕੋਲ ਚੰਗੇ ਨਹੀਂ, ਕੌਮ ਡੂੰਘੀ ਖੱਡ ਵਿੱਚ ਡਿੱਗ ਪਵੇਗੀ, ਸੰਭਲਣਾ ਨਾਮੁਮਕਿਨ ਹੋ ਜਾਵੇ। ਭਾਈ ਮਨੀ ਸਿੰਘ ਸਾਹਿਬ ਜੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਅੰਮ੍ਰਿਤਸਰ ਸਾਹਿਬ ਦੇ, ਉਹ ਸਾਡੇ ਧਾਰਮਿਕ ਆਗੂ ਨੇ। ਕੌਮ ਉੱਤੇ ਮੁਸੀਬਤਾਂ ਹੈ, ਕੌਮ ਉੱਤੇ ਸੰਕਟ ਹੈ। ਹਕੂਮਤ ਨੇ ਜ਼ਕਰੀਆ ਖਾਨ ਨੇ ਸਿੰਘਾਂ ਦਾ ਆਉਣਾ ਜਾਣਾ ਬੰਦ ਕਰ ਦਿੱਤਾ ਅਤੇ ਭਾਈ ਸਾਹਿਬ ਸਿੰਘਾਂ ਦੀ ਆਮਦ ਵਾਸਤੇ ਉਪਰਾਲਾ ਕੀਤਾ। ਲਾਹੌਰ ਦੇ ਜ਼ਕਰੀਆ ਖਾਨ ਨੂੰ 5,000 ਰੁਪਇਆ ਠੇਕਾ ਤਾਰਨਾ ਕਰਕੇ ਅੰਮ੍ਰਿਤਸਰ ਦੀ ਦੀਵਾਲੀ ਦਾ ਮੇਲੇ ਦਾ ਐਲਾਨ, ਪਰ ਸਰਕਾਰ ਦੀ ਨੀਤ ਬਦਲ ਗਈ। ਦੁਆਲੇ ਪਾ ਲਿਆ ਘੇਰਾ ਅਤੇ ਭਾਈ ਮਨੀ ਸਿੰਘ ਸਾਹਿਬ ਨੇ ਸਿੰਘਾਂ ਨੂੰ ਰੋਕ ਦਿੱਤਾ, ਸਿੰਘ ਨਹੀਂ ਆਇਆ। ਜਿਹੜਾ 10 ਦਿਨ ਦਾ ਐਲਾਨਾਮਾ ਲਿਆ ਸੀ, ਦੀਵਾਲੀ ਦੇ 10 ਦਿਨ ਐਦ ਲੰਘੇ ਅਤੇ ਦੀਵਾਨ ਲਖਪਤ ਰਾਏ ਨੇ ਭਾਈ ਸਾਹਿਬ ਤੋਂ ਠੇਕਾ ਮੰਗਿਆ ਅਤੇ ਭਾਈ ਸਾਹਿਬ ਨੇ ਆਖਿਆ ਠੇਕਾ ਦੇ ਤਾਂ ਤਾਰ ਦੇ ਨਾ ਜੇ ਚੜਾਵਾ। ਲਖਪਤ ਨੇ ਆਖਿਆ ਚੜਾਵਾ ਅਸੀਂ ਥੋੜ੍ਹਾ ਲਿਆਉਣਾ ਸੀ, ਭਾਈ ਸਾਹਿਬ ਨੇ ਆਖਿਆ ਤੁਹਾਡਾ ਗੰਨਾ।
ਇਕਰਾਰਨਾਮੇ ਉੱਤੇ ਲਿਖਿਆ ਗਿਆ ਸੀ ਸਰਕਾਰ ਦਖਲ ਅੰਦਾਜ਼ੀ ਨਹੀਂ ਦੇਵੇਗੀ। ਜਿੰਨੇ ਪ੍ਰਬੰਧ ਕਮਰ ਸਰ ਦੀ ਧਰਤੀ ਤੇ ਬੈਠੇ ਨੇ ਵੀ ਪ੍ਰਬੰਧ ਕਰਨਗੇ, ਤੁਸੀਂ ਫੌਜਾਂ ਉਤਾਰ ਦਿੱਤੀਆਂ, ਸਿੱਖ ਡਰਦੇ ਨਹੀਂ ਆਏ, ਚੜਾਵਾ ਚੜਿਆ ਨੀ, ਠੇਕਾ ਤਾਰਿਆ ਨਹੀਂ, ਹੱਥ ਕੜੀਆਂ ਲਗੇ। ਜ਼ਕਰੀਆ ਖਾਨ ਦੀ ਕਚਹਿਰੀ ਵਿੱਚ ਲਾਹੌਰ ਦਾ ਪੇਸ਼ ਕੀਤਾ। ਧਾਰਮਿਕ ਆਗੂ ਨੇ ਭਾਈ ਮਨੀ ਸਿੰਘ ਸਾਹਿਬ ਦੀ, ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੇ, ਇਸਲਾਮ ਵਾਸਤੇ ਜਿਵੇਂ ਇੱਕ ਕਾਬਾ ਬੜਾ ਉੱਚਾ ਰੁਤਬਾ ਰੱਖਦਾ ਮੱਕੇ ਸ਼ਹਿਰ ਵਿੱਚ ਉਸਾਰਿਆ ਹੋਇਆ, ਸਿੱਖਾਂ ਵਾਸਤੇ ਹਰਿਮੰਦਰ ਸਾਹਿਬ ਬੜੀ ਉੱਚੀ ਥਾਂ ਰੱਖਦਾ। ਔਰ ਸੱਚ ਜਾਣੋ, ਜਿਵੇਂ ਸਮੁੱਚਾ ਦੇਸ਼ ਸਮੁੱਚਾ ਵਿਸ਼ਵ ਸਿੱਖਾਂ ਵਾਸਤੇ ਇੱਕ ਸਰੀਰ ਹੈ, ਅਤੇ ਜੇ ਉਹਦਾ ਦਿਲ ਵੇਖਣਾ ਹੋਵੇ ਤਾਂ ਅੰਮ੍ਰਿਤਸਰ ਦਾ ਹਰਿਮੰਦਰ ਸਾਹਿਬ ਕਿਹਾ ਜਾ ਸਕਦਾ, ਬੜਾ ਉੱਚਾ ਮਰਤਬਾ ਰੱਖਦਾ ਹੈ। ਸਿੱਖ ਅਰਦਾਸ ਹੀ ਜੁੜਿਆ ਹੋਇਆ, ਕਹਿੰਦਾ ਕਹਿੰਦਾ ਇੱਥੋਂ ਤੱਕ ਆ ਜਾਂਦਾ ਵੀ ਅੰਮ੍ਰਿਤਸਰ ਦੇ ਝੰਡੇ ਬੁੱਗੇ ਜੋਗੋ ਜੋਗੋ ਡੱਲ। ਉਹਦੇ ਹੈੱਡ ਗ੍ਰੰਥੀ ਨੇ ਭਾਈ ਮਨੀ ਸਿੰਘ ਸਾਹਿਬ ਜੀ, ਔਰ ਭਾਈ ਮਨੀ ਸਿੰਘ ਸਾਹਿਬ ਜੀ ਚੰਗੀ ਤਰ੍ਹਾਂ ਜਾਣਦੇ ਨੇ ਇਸ ਗੈਰ ਕੌਮ ਦੇ ਮਨੁੱਖਾਂ ਨੇ ਹਰ ਤਰ੍ਹਾਂ ਦਾ ਪ੍ਰਭਾਵ ਪਾ ਕੇ ਮੈਨੂੰ ਝੁਕਾਉਣਾ ਹੈ। ਜੇ ਮੈਂ ਝੁਕਿਆ ਕੌਮ ਦਾ ਸਿਰ ਨੀਵਾਂ ਹੋ ਜਾਵੇਗਾ। ਮੈਂ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਆ, ਜ਼ਿੰਦਗੀ ਦੀ ਬਾਜੀ 'ਤੇ ਲਾ ਦੇਵਾਂਗਾ ਇਹਨਾਂ ਦੇ ਸਾਹਮਣੇ ਗੋਡੇ ਨਹੀਂ ਟੇਕੇ। ਲਾਹੌਰ ਦਾ ਸੂਬੇਦਾਰ ਭਾਈ ਮਨੀ ਸਿੰਘ ਸਾਹਿਬ ਨੂੰ ਤਾੜਨਾ ਕਰਦਾ ਹੈ, 5000 ਠੇਕਾ ਨਹੀਂ ਤਾਰਿਆ, ਦੁੱਗਣਾ ਲਵਾਂਗਾ। ਅਤੇ ਭਾਈ ਮਨੀ ਸਿੰਘ ਸਾਹਿਬ ਨੇ ਜਵਾਬ ਵਿੱਚ ਆਖਿਆ, ਖਾਨ ਜੀ ਸਰੀਰ ਹਾਜ਼ਰ ਹੈ, ਠੇਕਾ ਤਾਂ ਨਹੀਂ ਜੇ ਮਿਲਣਾ, ਕਿਉਂਕਿ ਸੰਗਤ ਵੀ ਆਈ ਅਤੇ ਸੰਤਾਂ ਕੋਲ ਮਾਇਆ ਹੁੰਦੀ ਨਹੀਂ, ਜੇ ਮਾਇਆ ਨਾਲ ਪਿਆਰ ਕਰਨਾ ਸੀ ਫਿਰ ਸੰਤ ਬਣਨ ਦਾ ਕੀ ਫਾਇਦਾ ਸੀ। ਇਸ ਕਰਕੇ ਸਾਡੇ ਕੋਲ ਤਾਂ ਬਾਬਾ ਸਰੀਰ ਹੀ ਹੈ, ਜੋ ਤੇਰੇ ਜੀ ਆਵੇ ਕਰੈ। ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੇ ਆਖਿਆ, ਮਨੀ ਸਿੰਘਾ ਫਿਰ ਤੇਰੇ ਕੋਲ ਪੈਸਾ ਨਹੀਂ ਠੇਕਾ ਤਾਰਨ ਵਾਸਤੇ, ਇੱਕੋ ਇੱਕ ਜ਼ਿੰਦਗੀ ਬਚਾਉਣ ਦਾ ਰਸਤਾ ਹੈ, ਮੇਰੇ ਸਾਹਮਣੇ ਝੁੱਕੇ ਸਲਾਮ ਕਹਿ ਦੇ। ਜੇ ਝੁੱਕੇ ਸਲਾਮ ਕਹਿ ਕੇ ਇਸਲਾਮ ਉੱਤੇ ਇਮਾਨ ਲਾਵੇਗਾ, ਤੇਰੀ ਜ਼ਿੰਦਗੀ ਬਖਸ਼ ਦਿੱਤੀ ਜਾਵੇ। ਭਾਈ ਮਨੀ ਸਿੰਘ ਦੀ ਸਮੁੱਚੀ ਕੌਮ ਦੇ ਆਗੂ ਨੇ, ਜਦੋਂ ਕੌਮ ਦੇ ਆਗੂ ਹਾਰ ਜਾਂਦੇ ਕੌਮ ਆਪਣੇ ਆਪ ਹੀ ਹਾਰ ਜਾਂਦੀ, ਆਗੂ ਇਸੇ ਲਈ ਚੁਣੇ ਜਾਂਦੇ। ਜੋ ਕੁਝ ਮੇਰੀ ਕੌਮ ਨਾਲ ਹੋ ਰਿਹਾ ਆਗੂਆਂ ਦੀਆਂ ਕਾਲੀਆਂ ਕਰਤੂਤਾਂ ਦਾ ਚਿੱਠਾ ਹੈ, ਅਕਸਰ ਆਗੂ ਚੰਗੇ ਹੋਣ, ਕੌਮ ਨਾਲੇ ਕੁਝ ਨਾ ਹੋਏ ਜੋ ਕੁਝ ਹਾਦਸੇ ਵਾਪਰ ਰਹੇ। ਭਾਈ ਮਨੀ ਸਿੰਘ ਵਿਚਾਰ ਰਹੇ ਸਨ, ਜੇ ਮੈਂ ਇਸਲਾਮ ਪ੍ਰਵਾਨ ਕਰ ਲਿਆ ਸਮੁੱਚੀ ਕੌਮ ਨੂੰ ਮੁਸਲਮਾਨ ਹੋਣਾ ਹੋਇਆ। ਭਾਈ ਸਾਹਿਬ ਨੇ ਆਖਿਆ, ਸੂਬੇਦਾਰਾ, ਧਾਰਮਿਕ ਲੋਕ, ਆਪਣੇ ਧਰਮ ਨਾਲ ਨੇੜਤਾ ਰੱਖਣ ਵਾਲੇ ਲੋਕ, ਆਪਣੀ ਕੌਮ ਦੀ ਅਗਵਾਈ ਕਰਨ ਵਾਲੇ ਚੰਗੇ ਲੋਕ ਆਪਣੀ ਜ਼ਿੰਦਗੀ ਦੀ ਬਾਜ਼ੀ ਲਾ ਦਿੰਦੇ, ਆਪਣਾ ਧਰਮ ਨਹੀਂ ਤਿਆਰਦੇ, ਕਿਉਂਕਿ ਮਨੁੱਖ ਜਾਮਾ ਵਾਰ ਵਾਰ ਨਹੀਂ ਮਿਲਦਾ। ਜਦੋਂ ਮਨੁੱਖ ਦੀ ਆਤਮਾ ਮਰ ਜਾਂਦੀ, ਜ਼ਮੀਰ ਮਰ ਜਾਂਦੀ, ਉਹ ਮਨੁੱਖ ਜ਼ਿੰਦਗੀ ਵਿੱਚ ਕਈ ਵਾਰੀ ਮਰਦਾ ਹੈ, ਸਰੀਰਕ ਮੌਤ ਮੌਤ ਨਹੀਂ ਹੁੰਦੀ। ਇਸ ਕਰਕੇ ਮਨੀ ਸਿੰਘ ਆਪਣਾ ਧਰਮ ਤੇ ਨਹੀਂ ਤਿਆਗੇਗਾ, ਜੋ ਤੇਰੇ ਜੀ ਆਵੇ ਕਰ। ਭਾਈ ਮਨੀ ਸਿੰਘ ਨੂੰ ਪੇਸ਼ਕਸ਼ ਕੀਤੀ ਗਈ ਸੀ, ਤੁਹਾਨੂੰ ਜਗੀਰਾਂ ਮਿਲਣਗੀਆਂ, ਨਵਾਬੀਆਂ ਮਿਲਣਗੀਆਂ, ਨਗਦੀ ਇਨਾਮ ਮਿਲੇਗਾ, ਇਲਾਕਾ ਦਿੱਤਾ ਜਾਵੇਗਾ ਰਾਜ ਕਰਨ ਵਾਸਤੇ। ਇਨਕਾਰ ਕਰ ਦਿੱਤਾ ਗੁਰੂ ਦੇ ਸਿੱਖ ਨੇ, ਕਿਉਂਕਿ ਉਹ ਗੁਰੂ ਦਾ ਖਾਲਸੇ ਦਾ ਧਾਰਮਿਕ ਆਗੂ ਆ। ਤੋ ਭਾਈ ਮਨੀ ਸਿੰਘ ਸਾਹਿਬ ਜੀ ਨਿਖਾਸ ਤੌਰ ਵਿੱਚ ਖੜੇ ਹੋਏ ਲਾਹੌਰ ਜਕਰੀਆ ਖਾਨ ਨੂੰ ਮੁਖਾਲਫ ਹੋ ਕੇ ਆਖ ਰਹੇ ਨੇ, ਜ਼ਿੰਦਗੀ ਦੀ ਬਾਜ਼ੀ ਤਾਂ ਲਾ ਦੇਵਾਂਗਾ ਪਰ ਮਨਸੂਰ ਵਾਂਗ ਸੂਲੀ 'ਤੇ ਚੜ੍ਹ ਕੇ ਕੁਰਬਾਨੀ ਤਾਂ ਦੇ ਦੇਵਾਂਗਾ, ਆਪਣਾ ਧਰਮ ਨਹੀਂ ਛੱਡਾ। ਜਦੋਂ ਸਿੰਘ ਸਾਹਿਬ ਭਾਈ ਮਨੀ ਸਿੰਘ ਦੀ ਰਸਨਾ ਤੋਂ ਸ਼ਬਦ ਲਾਹੌਰ ਦੇ ਸੂਬੇਦਾਰ ਜਕਰੀਆ ਖਾਨ ਦੇ ਕੰਨਾਂ ਵਿੱਚ ਪਏ, ਅਤੇ ਜਕਰੀਆ ਖਾਨ ਜਲਾਦ ਸੱਦਦਾ ਹੈ ਆਪਣੇ ਦਰਬਾਰ ਵਿੱਚ, ਆਪਣੀ ਕਚਹਿਰੀ ਵਿੱਚ ਜਲਾਦਾਂ ਨੂੰ ਸੱਦਦਾ ਅਤੇ ਹੁਕਮ ਦਿੰਦਾ ਹੈ, ਕੀ ਆਖ ਰਿਹਾ ਭਾਈ, ਜੇ ਇਸਲਾਮ ਪ੍ਰਵਾਨ ਨਹੀਂ ਕਰਦਾ ਕਾਫਰਾਂ ਦਾ ਆਗੂ, ਇਹਦੇ ਨਾਲ ਕਿਹੋ ਜਿਹਾ ਕਰਮ ਕਰਨਾ ਚਾਹੀਦਾ ਜੋ ਕੁਝ ਲਾਹੌਰ ਦਾ ਸੂਬੇਦਾਰ ਆਖ ਰਿਹਾ ਸੀ ਤੁਹਾਡੀ ਨਜ਼ਰ ਪੇਸ਼ ਕੀਤਾ ਜਾ ਰਿਹਾ ਜੀ। ਸਰਵਣ ਕਰਨਾ ਮੇਰੇ ਸੰਗੀ ਮਾਤ ਭਾਈ ਸੂਬਾ ਸਿੰਘ ਦੀ ਸ਼ਾਂਤ ਮੂੰਹ ਵਾਲੇ ਗੁਰਦੇਵ ਸਿੰਘ ਤੋਹਾ ਅਤੇ ਸੁਰਿੰਦਰ ਸਿੰਘ ਸਤਾਰਾ ਅਰਜ ਕਰ ਰਹੇ ਨੇ, ਭਾਈ ਮਨੀ ਸਿੰਘ ਸਾਹਿਬ ਜੀ ਦੀ ਰਸਨਾ ਤੋਂ ਇਸਲਾਮ ਨਾ ਪ੍ਰਵਾਨ ਕਰਨ ਦਾ ਇਨਕਾਰ ਸੁਣ ਕੇ ਲਾਹੌਰ ਦਾ ਸੂਬੇਦਾਰ ਜਲਾਲ ਆਪਣੇ ਦਰਬਾਰੇ ਸੱਦ ਕੇ ਨਿਕਾਹ ਤੋਂ ਵਿੱਚ ਬੈਠਾ ਹੋਇਆ ਮਨੀ ਸਿੰਘ ਨੂੰ ਪੈਸ਼ ਦੇਣ ਵਾਸਤੇ ਆਪਣੀ ਚਦਰੀ ਮਨ ਤੋਂ ਕਿਉਂ ਆਖਿਆ।
ਪਰਮੇਸ਼ੁਰ ਨੂੰ ਅੱਲਾ ਕਹਿ ਕੇ ਯਾਦ ਕਰਦਾ, ਖੁਦਾ ਕਹਿੰਦਾ, ਜਾਣੀ ਉਹ ਸ੍ਰਿਸ਼ਟੀ ਦਾ ਰਚਨਹਾਰ ਹੈ। ਉਹਦਾ ਕੋਈ ਰੂਪ ਨਹੀਂ, ਉਹਦਾ ਕੋਈ ਰੰਗ ਨਹੀਂ, ਉਹਦਾ ਇੱਕ ਟਿਕਾਣਾ ਨਹੀਂ, ਉਹ ਸੰਸਾਰ ਵਿੱਚ ਵਿਚਰਦਾ ਕਨਾਤ ਵਿੱਚ ਨਹੀਂ। ਇਹੀ ਗੱਲ ਬਾਬਾ ਨਾਨਕ ਕਹਿੰਦਾ, ਸਾਡੇ ਗੁਰੂ ਸਾਹਿਬਾਨਾਂ ਨੇ ਵੀ ਇਹੀ ਗੱਲ ਸੰਸਾਰ 'ਤੇ ਆ ਕੇ ਆਖੀ। ਜੋ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਅਤੇ ਬਾਕੀ ਗੁਰੂ ਸਾਹਿਬਾਨਾਂ ਨੇ ਆਪਣੀ ਰਸਨਾ ਤੋਂ ਸੰਸਾਰ ਦੇ ਲੋਕਾਂ ਨੂੰ ਭਗਵਾਨ ਦਾ ਪਰਮੇਸ਼ੁਰ ਦਾ ਗਿਆਨ ਦਿੱਤਾ, ਉਸਨੂੰ ਅਸੀਂ ਬਾਣੀ ਆਖਦੇ। ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਵਿੱਚ ਸਾਡੇ ਪਾਸ ਮੌਜੂਦ ਹੈ, ਇਹ ਬਾਣੀ ਨਿਰੰਕਾਰ ਦੀ ਬਾਣੀ ਗੁਰੂ ਸਾਹਿਬਾਨਾਂ ਦੀ ਰਸਨਾ ਥਾਣੀ ਸੰਸਾਰ 'ਤੇ ਆਈ, ਨਾਜ਼ਿਲ ਹੋਈ। ਅਸੀਂ ਬਾਣੀ ਸੁਣਾਉਣ ਵਾਲਿਆਂ ਦੀ ਵੀ ਪੂਜਾ ਕਰਦੇ ਹਾਂ ਔਰ ਅਕਾਲ ਪੁਰਖ ਦੀ ਪੂਜਾ ਵੀ ਕਰਦੇ ਹਾਂ। ਜਿਹੜੇ ਗੁਰੂ ਸਾਹਿਬਾਨਾਂ ਨੇ ਸਾਨੂੰ ਨਿਰੰਕਾਰ ਦਾ ਸੁਨੇਹਾ ਦਿੱਤਾ ਬਾਣੀ ਰਾਹੀਂ, ਅਸੀਂ ਉਹਨਾਂ ਗੁਰੂ ਸਾਹਿਬਾਨਾਂ ਨੂੰ ਸੀਧੇ ਵੀ ਪੈਰ ਵੀ ਚੁੱਕਦੇ, ਉਹਨਾਂ ਦੇ ਜਨਮ ਦਿਨ ਵੀ ਮਨਾਉਂਦੇ, ਉਹਨਾਂ ਦੇ ਹੁਕਮਾਂ ਦੀ ਪਾਲਣਾ ਵੀ ਕਰਦੇ। ਇਸੇ ਤਰ੍ਹਾਂ ਇਸਲਾਮ ਖੁਦਾ ਨੂੰ ਮੰਨਦਾ ਹੈ, ਉਹਨੂੰ ਅੱਲਾ ਵੀ ਆਖਦਾ ਹੈ, ਪਰ ਜਿਸ ਤਰ੍ਹਾਂ ਦੁਆਰਾ ਅੱਲਾ ਦਾ ਪੈਗਾਮ ਸੰਸਾਰ ਦੇ ਲੋਕਾਂ ਦੇ ਇਸਲਾਮ ਦੇ ਲੋਕਾਂ ਤੱਕ ਆਇਆ, ਉਹਨੂੰ ਰਸੂਲ ਮੰਨਦੇ ਨੇ। ਰਸੂਲ ਅੱਲਾ, ਅਕਸਰ ਤੁਸੀਂ ਇਹ ਸ਼ਬਦ ਇਸਲਾਮ ਲੋਕਾਂ ਦੀ ਜ਼ਬਾਨ ਤੋਂ ਸੁਣਿਆ ਹੋਇਆ। ਰਸੂਲ ਤੋਂ ਭਾਵ ਹੈ ਖੁਦਾ ਦਾ ਪੈਗਾਮ ਦੇਣ ਵਾਲਾ, ਖੁਦਾ ਦੀ ਗੱਲ ਸਾਡੇ ਤੱਕ ਪਹੁੰਚਾਉਣ ਵਾਲਾ। ਉਹ ਮੁਹੰਮਦ ਸਾਹਿਬ ਨੂੰ ਖੁਦਾ ਦਾ ਰਸੂਲ ਮੰਨਦੇ ਨੇ, ਜਾਣੀ ਖੁਦਾ ਦੀ ਗੱਲ ਮੁਹੰਮਦ ਸਾਹਿਬ ਨੂੰ ਨਾਜ਼ਿਲ ਹੋਈ ਅਤੇ ਮੁਹੰਮਦ ਸਾਹਿਬ ਨੇ ਆਪਣੀ ਰਸਨਾ ਤੋਂ ਸਾਡੇ ਤੱਕ ਪਹੁੰਚਾਈ। ਖੁਦਾ ਕਰਦਾ ਕੀ ਹੈ, ਖੁਦਾ ਰਹਿੰਦਾ ਕਿੱਥੇ ਹੈ, ਖੁਦਾ ਦਾ ਕਰਮ ਕੀ ਹੈ, ਮਨੁੱਖ ਨੂੰ ਕੀ ਕਰਨਾ ਚਾਹੀਦਾ ਹੈ, ਸਾਡੇ ਰਸੂਲ ਨੇ ਸਾਡੇ ਤੱਕ ਪਹੁੰਚਾਇਆ। ਤੋ ਜ਼ਕਰੀਆ ਖਾਨ ਲਾਹੌਰ ਦਾ ਸੂਬੇਦਾਰ ਕਹਿੰਦਾ ਹੈ, ਜਲਾਦ, ਜਿਹੜਾ ਰਸੂਲ ਉੱਤੇ ਇਮਾਨ ਨਹੀਂ ਲਿਆਉਂਦਾ, ਜਿਹੜਾ ਮੁਹੰਮਦ ਸਾਹਿਬ ਨੂੰ ਨਹੀਂ ਮੰਨਦਾ, ਜਿਹੜਾ ਖੁਦਾ ਤੱਕ ਰਸਾਈ ਨਹੀਂ ਰੱਖਦਾ, ਜਿਹੜਾ ਕਾਫਰ ਹੋਉਂਦਾ, ਮੇਰੀਆਂ ਨਜ਼ਰਾਂ ਵਿੱਚ ਉਹਨੂੰ ਅਨੇਕਾਂ ਸਜ਼ਾਵਾਂ ਦੇ ਕੇ ਮਾਰਨਾ ਚਾਹੀਦਾ ਔਰ ਮਾਰਿਆ ਵੀ। ਇਸ ਕਰਕੇ ਮਨੀ ਸਿੰਘ ਆਪਣੇ ਧਰਮ ਤੋਂ ਇਨਕਾਰ ਨਹੀਂ ਕਰਦਾ, ਰਸੂਲ ਉੱਤੇ ਇਮਾਨ ਨਹੀਂ ਲਿਆਉਂਦਾ, ਖੁਦਾ ਨੂੰ ਮੰਨਦਾ ਨਹੀਂ। ਭਾਈ ਮਨੀ ਸਿੰਘ ਤਾਂ ਖੁਦਾ ਨੂੰ ਮੰਨਦੇ, ਅਸੀਂ ਵਾਹਿਗੁਰੂ ਆਖਦੇ ਨੇ, ਪਰਮੇਸ਼ੁਰ ਆਖਦੇ ਨੇ, ਇਸਲਾਮ ਖੁਦਾ ਆਖਦਾ। ਪਰ ਜੋ ਕੁਝ ਇਸਲਾਮ ਦੀ ਪੁਸਤਕ ਵਿੱਚ ਕੁਰਾਨ ਸ਼ਰੀਫ ਵਿੱਚ ਲਿਖਿਆ ਹੈ, ਉਹ ਕੁਝ ਲੋਕਾਂ ਦੇ ਨਹੀਂ ਟੁੱਟਦਾ ਇਸਲਾਮ। ਉਹ ਕਾਫਰ ਉਸਨੂੰ ਆਖਦੀ ਕੁਰਾਨ ਸ਼ਰੀਫ, ਜਿਹੜਾ ਖੁਦਾ ਨੂੰ ਨਹੀਂ ਮੰਨਦਾ, ਤੇ ਸਿੱਖ ਤਾਂ ਮੰਨਦਾ ਖੁਦਾ ਨੂੰ, ਉਹਨੂੰ ਪਰਮੇਸ਼ੁਰ ਕਹਿ ਕੇ, ਭਗਵਾਨ ਕਹਿ ਕੇ, ਉਹਨੂੰ ਰਾਮ ਕਹਿ ਕੇ ਵੀ ਮੰਨਦਾ। ਇਸ ਕਰਕੇ ਭਾਈ ਮਨੀ ਸਿੰਘ ਸਾਹਿਬ ਜੀ ਕਾਫਰ ਨਹੀਂ, ਇਸਲਾਮ ਦੀ ਧਰਮ ਕਿਤਾਬ ਮੁਤਾਬਕ, ਕੁਰਾਨ ਸ਼ਰੀਫ ਮੁਤਾਬਕ। ਪਰ ਮੌਲਵੀਆਂ ਨੇ ਅਹਿਲਕਾਰਾਂ ਨੂੰ, ਅਹਿਲਾ ਅਫਸਰਾਂ ਨੂੰ ਇਹੀ ਚੁੱਕਣਾ ਦਿੱਤੀ ਜੀ ਇਹ ਕਾਫਰ ਨੇ, ਅਤੇ ਭਾਈ ਮਨੀ ਸਿੰਘ ਸਾਹਿਬ ਜੀ ਇੱਕ ਕਾਫਰ ਦੇ ਰੂਪ ਵਿੱਚ ਜ਼ਕਰੀਆ ਖਾਨ ਦੀ ਕਚਹਿਰੀ ਵਿੱਚ ਖੜੇ ਹੋਏ ਨੇ। ਤੋ ਕਾਫਰ ਦੇ ਰੂਪ ਵਿੱਚ ਭਾਈ ਮਨੀ ਸਿੰਘ ਦੀ ਰਸਨਾ ਤੋਂ ਸ਼ਬਦ ਸੁਣ ਕੇ ਜ਼ਕਰੀਆ ਖਾਨ ਨੇ ਮੌਲਵੀ ਨੂੰ ਆਖਿਆ, ਫਤਵਾ ਦਿਓ ਪੀਰ ਦੇ ਨਾਲ ਕਿਹੋ ਜਿਹਾ ਸਹਿਯੋਗ ਕਰਨਾ ਚਾਹੀਦਾ। ਉਹਨੇ ਆਖਿਆ ਜੀ, ਵੱਖਰੇ ਤਰੀਕੇ ਨਾਲ ਇਹਦਾ ਕਤਲ ਕਰ ਦਿੱਤਾ ਹੈ। ਕਤਲ ਤਾਂ ਪਹਿਲਾਂ ਵੀ ਬਹੁਤ ਸਿੱਖਾਂ ਦੇ ਹੋਏ, ਕਿਸੇ ਨੂੰ ਕਿਸੇ ਵਸੀਲੇ ਨਾਲ ਕਤਲ ਕੀਤਾ ਗਿਆ, ਕਿਸੇ ਨੂੰ ਕਿਸੇ ਵਸੀਲੇ ਨਾਲ ਕਤਲ ਕੀਤਾ ਗਿਆ। ਸਿੱਖਾਂ ਦੇ ਕਾਤਲਾਨਾ ਨਖਾਸ ਚੌਂਕ ਵਿੱਚ ਹੋਏ ਜ਼ੁਲਮਾਂ ਦੀ ਦਾਸਤਾਨ ਆਪ ਜੀ ਨੇ ਸੁਣੀ ਹੋਏਗੀ। ਐਸਾ ਵੀ ਤਰੀਕਾ ਹੈ ਜਿਸ ਬਾਰੇ ਸ਼ਾਇਦ ਆਪ ਜੀ ਨੂੰ ਜਾਣਕਾਰੀ ਨਾ ਹੋਵੇ, ਬੰਦੇ ਦੀ ਤਲਵਾਰ ਉੱਤੇ, ਗਰਦਨ ਉੱਤੇ ਤਲਵਾਰ ਚਲਾਉਣੀ, ਫਤਵੇ ਮੁਤਾਬਕ ਬੰਦੇ ਦੀ ਗਰਦਨ ਉੱਤੇ ਤਲਵਾਰ ਚਲਾਉਣੀ ਹੈ, ਅਤੇ ਤਲਵਾਰ ਚਲਾਉਣ ਤੋਂ ਪਹਿਲਾਂ ਅੱਗ ਦੇ ਅੰਗਾਰ ਸਿਖਾਏ ਜਾਂਦੇ, ਅੱਗ ਦੇ ਅੰਗਾਰਾਂ ਉੱਤੇ ਤਵਾ ਰੱਖ ਦਿੱਤਾ ਜਾਂਦਾ, ਉਹ ਤਵੇ ਨੂੰ ਜਮੂਰ ਨਾਲ ਪਕੜ ਕੇ ਦੋ ਜਲਾਬ ਫੜ ਕੇ ਰੱਖਦੇ ਨੇ। ਜਦੋਂ ਕਿਸੇ ਸਿੱਖ ਦੀ ਗਰਦਨ ਉੱਤੇ ਤਲਵਾਰ ਚੱਲਦੀ ਹੈ, ਘੁੰਮਣ ਦੀ ਆਗਿਆ ਪਾ, ਜਦੋਂ ਉਹਦੇ ਧੜ ਨਾਲ ਉਹ ਸਿਰ ਜੁਦਾ ਹੁੰਦਾ ਹੈ, ਉਸੇ ਵੇਲੇ ਦੋ ਬੰਦੇ ਉਹ ਸਿੱਖ ਨੂੰ ਬਾਜੂਆਂ ਤੋਂ ਫੜ ਲੈਂਦੇ ਔਰ ਭੱਜਦਾ ਹੋਇਆ ਲਾਲ ਤਵਾ ਅੰਗਾਰਾਂ 'ਤੇ ਰੱਖਿਆ ਹੋਇਆ ਜਮੂਰਾਂ ਨਾਲ ਪਕੜ ਕੇ ਉਹਦੀ ਧੌਣ ਉੱਤੇ ਜਿੱਥੋਂ ਉਹਦਾ ਸਿਰ ਕੱਟਿਆ ਹੁੰਦਾ ਉੱਥੇ ਰੱਖ ਦਿੱਤਾ। ਉਹਦੇ ਸਾਰ ਨਾਲ ਧੰਮੀਆਂ ਖੂਨ ਦੀਆਂ ਬੰਦ ਹੋ ਜਾਂਦੀਆਂ ਅਤੇ ਫਿਰ ਤੜਫਦਾ ਅਤੇ ਤਾੜੀਆਂ ਮਾਰ ਮਾਰ ਕੇ ਇਸਲਾਮ ਦੇ ਲੋਕ ਹੱਸਦੇ ਨੇ, ਕਾਫਰ ਨੂੰ ਐਸੀ ਸਜ਼ਾ ਮਿਲਣੀ ਚਾਹੀਦੀ। ਅਫਰੀਨ ਗੁਰੂ ਗ੍ਰੰਥ ਸਿੱਖਾਂ ਦੇ ਇਹੋ ਜਿਹੀ ਕੁਰਬਾਨੀ ਦੇ ਕੇ ਵੀ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦੇ ਮੁਬਾਰਕ ਚਰਨਾਂ ਨਾਲ ਪਿਆਰ ਨਹੀਂ ਕਰੋ, ਇਹੋ ਜਿਹੇ ਤਸੀਹੇ ਦੇ ਦੇ ਕੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਭਾਈ ਮਨੀ ਸਿੰਘ ਨੂੰ ਅਨੋਖੇ ਅੰਦਾਜ਼ ਨਾਲ ਸ਼ਹੀਦ ਕਰਨ ਫਤਵਾ ਦਿੱਤਾ ਗਿਆ ਹੈ, ਕਾਫਰਾਂ ਦੇ ਆਗੂ ਨੂੰ ਬੰਦ ਬੰਦ ਕੱਟ ਕੇ, ਇੱਕ ਫਕੀਰ, ਇੱਕ ਸੂਬੇਦਾਰ ਦੀ ਕਚਹਿਰੀ ਨੇ ਧਰਮ ਤੋਂ ਇਨਕਾਰ ਕਰੇ, ਉਹ ਆਖੇ ਮੈਂ ਇਸਲਾਮ ਮੰਨਣ ਵਾਸਤੇ ਤਿਆਰ ਨਹੀਂ, ਇਹਦੀ ਸਜ਼ਾਏ ਮੌਤ ਦਾ ਤਰੀਕਾ ਹੈ, ਇਹਦਾ ਜੋੜ ਜੋੜ ਕੱਟ ਕੇ ਇਹਦਾ ਬੰਦ ਬੰਦ ਕਰਕੇ ਇਹਨੂੰ ਸਜ਼ਾਏ ਮੌਤ ਦਾ ਹੁਕਮ ਦਿੱਤਾ ਗਿਆ। ਸਤਿਕਾਰਯੋਗ ਖਾਲਸਾ ਜੀ, ਭਾਈ ਮਨੀ ਸਿੰਘ ਨੂੰ ਸਜ਼ਾਏ ਮੌਤ ਦਾ ਹੁਕਮ ਦਿੱਤਾ ਗਿਆ, ਇਹਦਾ ਬੰਦ ਬੰਦ ਕੱਟਿਆ ਜਾਵੇ, ਅਤੇ ਹਕੂਮਤ ਨੇ ਕੋਈ ਵਕਫਾ ਦਿੱਤਾ ਵੀ ਮਨੀ ਸਿੰਘ ਫਿਰ ਸੋਚ ਲਵੇ।
ਜਿੱਤ ਤਾਂ ਉਸ ਦੀ ਹੁੰਦੀ ਹੈ ਜਿਹੜਾ ਕਿਸੇ ਨੂੰ ਆਪਣੇ ਧਰਮ ਵਿੱਚ ਸ਼ਾਮਿਲ ਕਰੇ। ਕਿਸੇ ਨੂੰ ਕਤਲ ਕਰਕੇ ਜਿੱਤ ਪ੍ਰਾਪਤ ਨਹੀਂ ਕਰਦੇ ਹਾਕਮ। ਜਿੱਤ ਉਸ ਦੀ ਹੁੰਦੀ ਹੈ ਕਿਸੇ ਨੂੰ ਧਰਮ ਤੋਂ ਡਲਾ ਲੈਣ, ਅਤੇ ਜੇ ਕੋਈ ਆਪਣੇ ਧਰਮ ਦੀ ਖਾਤਰ ਸ਼ਹਾਦਤ ਦਾ ਦਾਨ ਪੀ ਦੇਵੇ, ਜਿੱਤ ਉਸ ਦੀ ਹੁੰਦੀ। ਭਾਈ ਮਨੀ ਸਿੰਘ ਨੂੰ ਡਲਾਉਣ ਵਾਸਤੇ ਵਕਤ ਦਿੱਤਾ ਗਿਆ, ਜਿਹੜੀ ਕਰਨੀ ਅਤੇ ਭਿਆਨਕ ਸਜ਼ਾ ਇਸ ਨੂੰ ਦੇਣੀ ਹੈ, ਉਸ ਤੋਂ ਪਹਿਲਾਂ ਇਹਨੂੰ ਸਮਾਂ ਦੇਣਾ ਚਾਹੀਦਾ। ਆਖਿਆ ਸਮਾਂ ਦਿੱਤਾ ਜਾਂਦਾ ਹੈ ਮਨੀ ਸਿੰਘ ਨੂੰ, ਦੇ ਵਿਚਾਰ ਲੈਣ ਇਸਲਾਮ ਉੱਤੇ ਮਾਨ ਲੈਣ ਉੱਤੇ ਦੀ ਜਾਨ ਬਖਸ਼ੀ ਕੀਤੀ ਜਾਵੇ। ਅਤੇ ਜਦੋਂ ਲਾਹੌਰ ਦੇ ਸਿੱਖਾਂ ਨੂੰ ਪਤਾ ਲੱਗਾ, ਸਿੰਘ ਸਾਹਿਬ ਭਾਈ ਮਨੀ ਸਿੰਘ ਸਾਹਿਬ ਜੀ ਨੂੰ ਇਹ ਸਜ਼ਾ ਦਾ ਦੇ ਦਿੱਤਾ ਗਿਆ, ਭਾਈ ਮਨੀ ਸਿੰਘ ਦਾ ਜ਼ੋਰ ਜ਼ੋਰ ਕੱਟਿਆ ਜਾਵੇ। ਇਹ ਸਾਡੇ ਧਾਰਮਿਕ ਆਗੂ ਨੇ, ਜਦੋਂ ਆਗੂ ਧਾਰਮਿਕ ਚੰਗੇ ਹੋਣ, ਰਾਜਸੀ ਆਗੂ ਚੰਗੇ ਹੋਣ, ਲੋਕ ਤਾਂ ਆਪਣੀ ਜ਼ਿੰਦਗੀ ਦੀ ਬਾਜ਼ੀ ਲਾਉਣ ਵਾਸਤੇ ਤਿਆਰ ਹੋਏ। ਭਾਈ ਮਨੀ ਸਿੰਘ ਸਾਹਿਬ ਜੀ ਕੌਮ ਦੇ ਧਾਰਮਿਕ ਆਗੂ ਸਨ, ਜਿਨ੍ਹਾਂ ਨੇ ਮੁਸ਼ਕਿਲਾਂ ਦੀਆਂ ਘੜੀਆਂ ਵਿੱਚ ਹਰਿਮੰਦਰ ਸਾਹਿਬ ਜੀ ਹਰ ਸੇਵਾਵਾਂ ਨੂੰ ਨਿਭਾਇਆ, ਔਰ ਗੁਰੂ ਕੀ ਪਵਿੱਤਰ ਬਾਣੀ ਨੂੰ ਵੀ ਬਰਕਰਾਰ ਰੱਖਿਆ, ਅਤੇ ਲੋਕਾਂ ਨੂੰ ਨਿਰਮਲੇ ਲਿਬਾਸ ਵਿੱਚ ਬਾਣੀ ਦੀ ਸੰਥਿਆ ਵੀ ਦਿੰਦੇ ਰਹੇ ਔਰ ਗਿਆਨ ਵੀ ਕਰਵਾਉਂਦੇ ਰਹੇ। ਜੇ ਭਾਈ ਮਨੀ ਸਿੰਘ ਸਾਹਿਬ ਜੀ ਅਤੇ ਬਾਬਾ ਦੀਪ ਸਿੰਘ ਸਾਹਿਬ ਜੀ ਇਹ ਕਰਮ ਨਾ ਕਰਦੇ, ਸ਼ਾਇਦ ਅੱਜ ਸਾਡੇ ਕੋਲ ਟਕਸਾਲੀ ਅਰਥ ਪੜ੍ਹਨ ਲਈ ਨਾ ਮਿਲਦੇ, ਅਸੀਂ ਬਾਣੀ ਦੇ ਅਰਥ ਨਾ ਜਾਣਦੇ। ਤਾਂ ਭਾਈ ਮਨੀ ਸਿੰਘ ਸਾਹਿਬ ਜੀ ਇਹਨਾਂ ਮੁਸ਼ਕਿਲਾਂ ਦੇ ਦਿਨਾਂ ਵਿੱਚ ਵੀ ਕੌਮ ਦੀ ਅਗਵਾਈ ਕਰਦੇ, ਅਤੇ ਸਿੱਖਾਂ ਦੇ ਦਿਲ ਵਿੱਚ ਭਾਈ ਮਨੀ ਸਿੰਘ ਪ੍ਰਤੀ ਬਹੁਤ ਜ਼ਿਆਦਾ ਪਿਆਰ ਅਤੇ ਸਤਿਕਾਰ ਸੀ। ਜਦੋਂ ਲਾਹੌਰ ਦੇ ਸਿੱਖਾਂ ਨੂੰ ਪਤਾ ਲੱਗਾ 5000 ਦੇ ਠੇਕੇ ਦੇ ਅਵਜਾਨੇ ਵਿੱਚ ਭਾਈ ਮਨੀ ਸਿੰਘ ਨੂੰ ਕਰੜੇ ਹੁਕਮ ਦਿੱਤੇ ਗਏ ਨੇ, ਉਹਨਾਂ ਦਾ ਜੋੜ ਜੋੜ ਕੱਟ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ, ਅਤੇ ਲਾਹੌਰ ਦੇ ਸਿੱਖਾਂ ਨੇ ਵਿਚਾਰ ਬਣਾਈ 5000 ਰੁਪਇਆ ਆਪਾਂ ਇਕੱਠਾ ਕਰਾਂਗੇ, ਆਪਾਂ ਇਕੱਠਾ ਕਰਕੇ ਸਰਕਾਰ ਨੂੰ ਠੇਕਾ ਤਾਰ ਦਿੰਦੇ। ਗੱਲ ਤਾਂ ਠੇਕੇ ਦੀ ਹੈ ਨਾ, ਦੀਵਾਲੀ ਦੇ ਮੇਲੇ ਦਾ 10 ਦਿਨ ਦਾ ਇਕਰਾਰਨਾਮਾ ਲਿਆ ਸੀ, ਭਾਈ ਸਾਹਿਬ ਨੇ ਠੇਕਾ ਨਹੀਂ ਤਾਰਿਆ, ਤੁਹਾਨੂੰ ਸ਼ਹੀਦ ਕਰ ਲੱਗੇ ਨੇ, ਸਰਕਾਰ ਨੂੰ ਠੇਕਾ ਤਾਰ ਦਿੰਦੇ ਹੈ। ਜਦੋਂ ਠੇਕਾ ਤਾਰ ਦਿੱਤਾ ਜਾਵੇਗਾ, ਭਾਈ ਮਨੀ ਸਿੰਘ ਸਾਹਿਬ ਦੀ ਜ਼ਿੰਦਗੀ ਪਾ ਜਾਵੇਗੀ, ਜਦੋਂ ਜ਼ਿੰਦਗੀ ਪਾ ਜਾਵੇਗੀ ਗੁਰੂ ਕਲਗੀ ਵਾਲੇ ਪਾਤਸ਼ਾਹ ਸਾਡੇ ਉੱਤੇ ਮਿਹਰਬਾਨ ਹੋ। ਲਾਹੌਰ ਦੇ ਸਿੱਖਾਂ ਨੇ ਇਕੱਠ ਕੀਤਾ, ਇਕੱਠ ਕਰਕੇ ਫਿਰ ਭਾਈ ਮਨੀ ਸਿੰਘ ਸਾਹਿਬ ਦੇ ਕੋਲ ਆਉਂਦੇ ਨੇ, ਸਰਕਾਰ ਤੋਂ ਅੱਗੇ ਲੈ ਕੇ ਉਹਨਾਂ ਨਾਲ ਵਿਚਾਰਾਂ ਪੇਸ਼ ਕਰ ਰਹੇ ਨੇ, ਕਿਹੜੀਆਂ ਵਿਚਾਰਾਂ ਪੇਸ਼ ਕਰ ਰਹੇ ਨੇ, ਲਾਹੌਰ ਦੇ ਸਿੱਖ ਕੀ ਆਖ ਰਹੇ ਨੇ ਭਾਈ ਮਨੀ ਸਿੰਘ ਸਾਹਿਬ ਜੀ ਨੂੰ, ਬਹਿਣ ਦੀ ਚਾਲੀ ਕੁਝ ਕੀਤੀਆਂ ਜਾ ਰਹੀਆਂ, ਤਵਜੋ ਦੇ ਕੇ ਸਰਵਣ ਕਰਨਾ ਜੀ। ਸਿੰਘ ਸਾਹਿਬ ਭਾਈ ਮਨੀ ਸਿੰਘ ਸਾਹਿਬ ਜੀ ਨੂੰ ਸਜਾਏ ਮੌਤ ਦਾ ਹੁਕਮ ਦਿੱਤਾ ਗਿਆ, ਜ਼ੋਰ ਜ਼ੋਰ ਕੱਟ ਕੇ ਸ਼ਹੀਦ ਕਰਤਾ, ਅਤੇ ਭਾਈ ਸਾਹਿਬ ਦੀ ਜ਼ਿੰਦਗੀ ਬਚਾਉਣ ਵਾਸਤੇ ਲਾਹੌਰ ਦੇ ਸਿੱਖ ਇੱਕ ਪਰਾਲਾ ਕਿਉਂ ਕਰ ਰਹੇ।
ਧਰਮ ਬਾਕੀ ਧਰਮਾਂ ਵਿੱਚੋਂ ਬੜਾ ਨਵੀਨ ਧਰਮ। ਬਾਕੀ ਧਰਮਾਂ ਦੀ ਉਮਰਾਂ ਬੜੀ ਲੰਮੀ ਹੈ, ਮੁੱਤਾਂ ਤੋਂ ਚੱਲਦੇ ਆ ਰਹੇ ਧਰਮ ਨੇ, ਉਮਰ ਕਰਕੇ ਸਿੱਖ ਧਰਮ ਬੜਾ ਛੋਟਾ ਧਰਮ। ਜਿੰਨਾ ਪਸਾਰ ਸਿੱਖ ਧਰਮ ਨੇ ਦੁਨੀਆਂ ਵਿੱਚ ਆਪਣਾ ਜਲਦੀ ਨਾਲ ਪਸਾਰਿਆ, ਉਹਨਾਂ ਕਿਸੇ ਹੋਰ ਧਰਮ ਨੇ ਨਹੀਂ। ਦੁਨੀਆਂ ਦੇ ਹੋਰ ਧਰਮਾਂ ਨੂੰ ਸਾਇੰਟਿਸਟ ਨਹੀਂ ਮੰਨਦੇ, ਸਿੱਖ ਧਰਮ ਇੱਕ ਐਸਾ ਧਰਮ ਹੈ ਜਿਨ੍ਹਾਂ ਦੇ ਗ੍ਰੰਥ ਨੂੰ ਅੱਜ ਸਿਰ ਵੀ ਝੁਕਾਉਂਦੇ ਨੇ, ਸਾਇੰਟਿਸਟ ਵੀ ਮੰਨਦੇ। ਗੁਰੂ ਨਾਨਕ ਦੇਵ ਮਹਾਰਾਜ ਦੀ ਪਵਿੱਤਰ ਬਾਣੀ, ਇਸ ਬਾਣੀ ਨੂੰ ਸਾਇੰਟਿਸਟ ਜਿਹੜੇ ਇਨਕਾਰ ਕਰਦੇ ਸਨ, ਅੱਜ ਤਜਰਬੇ ਕਰਦੇ ਕਰਦੇ ਸਿਰ ਝੁਕਾ ਕੇ ਕਹਿੰਦੇ ਨੇ ਜੋ ਬਾਬੇ ਨਾਨਕ ਨੇ ਆਖਿਆ ਉਹ ਹਕੀਕਤ ਹੈ। ਉਮਰ ਬੜੀ ਛੋਟੀ ਹੈ ਪਰ ਬੜਾ ਸਤਿਕਾਰਕ ਧਰਮ ਸੀ। ਇਹ ਸਤਿਕਾਰਕ ਧਰਮ ਤਕਸੀਮ ਹੁੰਦਾ ਜਾਂਦਾ ਹੈ, ਫਿਰਕਿਆਂ ਵਿੱਚ ਵੰਡੀਦਾ ਜਾਂਦਾ। ਇਹਦੇ ਵਿੱਚੋਂ ਨਿਰੰਕਾਰੀ ਨਿਕਲੇ, ਇਹਦੇ ਵਿੱਚੋਂ ਰਾਧਾ ਸਵਾਮੀ ਨਿਕਲੇ, ਇਹਦੇ ਵਿੱਚੋਂ ਨੂਰ ਮਹਿੰਦੀ ਨਿਕਲੇ, ਇਹਦੇ ਵਿੱਚੋਂ ਸੁਲਾ ਗੁਰੂ ਵਾਲੇ ਪੈਦਾ ਹੋਏ। ਮੈਂ ਇੱਕ ਛੋਟਾ ਜਿਹਾ ਪ੍ਰਮਾਣ ਦਿੰਦਾ ਹਾਂ। ਸੱਤਾਂ ਅੱਠਾਂ ਦੀਆਂ ਦਾ ਇੱਕ ਪਰਿਵਾਰ ਉਦੋਂ ਟੁੱਟਦਾ ਹੈ ਜਦੋਂ ਮੁਖੀ ਸਾਂਭ ਸੰਭਾਲ ਨਾ ਕਰਦਾ ਹੋਵੇ, ਜਦੋਂ ਆਪਣੇ ਫਰਜ਼ਾਂ ਦੀ ਅਦਾਇਗੀ ਨਾ ਕਰਦਾ ਹੋਵੇ। ਪਰਿਵਾਰ ਦਾ ਮੁਖੀ ਬੋਤਲ ਪੀ ਕੇ ਲਲਕਾਰੇ ਮਾਰਦਾ, ਸ਼ਾਮ ਨੂੰ ਘਰ ਨੂੰ ਆਉਂਦਾ ਹੋਵੇ, ਬੱਚਿਆਂ ਨੂੰ ਵੱਖ ਤਾੜਦਾ ਹੋਵੇ, ਘਰਵਾਲੀ 'ਤੇ ਗਾਨ ਚਲਾਉਂਦਾ ਹੋਵੇ, ਉਹ ਪਰਿਵਾਰ ਨਹੀਂ ਚੱਲੇਗਾ। ਜੇ ਉਹ ਆਪਣੇ ਫਰਜ਼ਾਂ ਦੀ ਅਦਾਇਗੀ ਕਰੇਗਾ, ਘਰ ਨਹੀਂ ਟੁੱਟੇਗਾ, ਤਕਸੀਮ ਨਹੀਂ ਹੋਏਗਾ, ਘਰਾਂ ਵਿੱਚ ਦੀਵਾਰਾਂ ਨਹੀਂ ਹੋਣਗੀਆਂ, ਵੱਖਰੇ ਵੱਖਰੇ ਚੁੱਲ੍ਹੇ ਨਹੀਂ ਬਣਨਗੇ, ਉਹ ਪਰਿਵਾਰ ਇੱਕ ਸੁਰਤਾ ਨਾਲ ਰਹੇਗਾ ਔਰ ਚੜ੍ਹਦੀ ਕਲਾ ਵਿੱਚ ਜਾਵੇਗਾ ਅਤੇ ਮੰਜ਼ਿਲ ਦਾ ਪਾਂਧੀ ਬਣ ਜਾਵੇਗਾ, ਨਿਸ਼ਾਨੇ 'ਤੇ ਲੱਗ ਜਾਵੇਗਾ। ਧਰਮ ਉਦੋਂ ਟੁੱਟਦੇ ਨੇ ਜਦੋਂ ਧਰਮਾਂ ਦੇ ਆਗੂ ਆਪਣੇ ਫਰਜ਼ਾਂ ਦੀ ਕੁਤਾਹੀ ਕਰਨ। ਮੈਂ ਬੇਨਤੀ ਕਰ ਰਿਹਾ ਸਾਂ, ਬੜੀ ਛੋਟੀ ਜਿਹੀ ਉਮਰ ਦਾ ਇਹ ਧਰਮ ਔਰ ਪਸਾਰਾ ਬੜੀ ਜਲਦੀ ਹੋਇਆ ਕਿਉਂਕਿ ਆਗੂ ਚੰਗੇ ਸਨ ਅਤੇ ਜਦੋਂ ਜਦੋਂ ਆਗੂਆਂ ਨੇ ਕੁਤਾਹੀ ਕੀਤੀ ਧਰਮ ਤਕਸੀਮ ਹੋਣਾ ਸ਼ੁਰੂ ਹੋ। ਇੱਕ ਹੋਰ ਬੇਨਤੀ ਕਰ ਦੇਵਾਂ, ਧਰਮ ਇਕੱਲੇ ਪ੍ਰਚਾਰ ਨਾਲ ਨਹੀਂ ਬਣਦਾ। ਗੁਰੂ ਕੀ ਸਾਧ ਸੰਗਤ, ਕਦੇ ਵੀ ਨਹੀਂ ਸੋਚਣਾ ਵੀ ਇਕੱਲੇ ਪ੍ਰਚਾਰ ਨਾਲ ਧਰਮ ਅੱਧ ਹੈ। ਧਰਮ ਹਮੇਸ਼ਾ ਲਈ ਜਦੋਂ ਵਧੇਗਾ, ਸੁੱਖ ਸਹੂਲਤਾਂ ਲੋਕਾਂ ਨੂੰ ਦਿੱਤੀਆਂ ਜਾਣਗੀਆਂ ਤਾਂ ਧਰਮ ਵਧੇਗਾ। ਜਿਹੜੇ ਧਰਮ ਨੂੰ ਵੇਖ ਲਓ ਮਰਜ਼ੀ, ਉਹ ਧਰਮ ਦੀ ਪ੍ਰਫੁੱਲਤਾ ਦਾ ਕਾਰਨ ਹੈ, ਲੋਕਾਂ ਨੂੰ ਸੁੱਖ ਸਹੂਲਤਾਂ ਆਦਾਨ ਪ੍ਰਦਾਨ ਕੀਤੀਆਂ ਜਾਂਦੀਆਂ। ਬਾਬਾ ਨਾਨਕ ਜਿੱਥੇ ਗਿਆ, ਮੇਰੇ ਸਤਿਗੁਰੂ ਜਿੱਥੇ ਜਾ ਕੇ ਕਦਮ ਧਰਿਆ, ਉੱਥੋਂ ਦੇ ਵਸਣ ਵਾਲੇ ਲੋਕਾਂ ਨੂੰ ਜਿਹੜੀ ਲੋੜ ਸੀ ਮਹਾਰਾਜ ਨੇ ਪੂਰੀ ਕੀਤੀ। ਜੇ ਪਾਣੀ ਦੀ ਕਿੱਲ ਸੀ ਮਹਾਰਾਜ ਨੇ ਖੂਹ ਲਵਾਏ, ਜੇ ਕੋਈ ਬਿਮਾਰ ਸੀ ਮਹਾਰਾਜ ਨੇ ਦਵਾਈ ਦਾ ਪ੍ਰਬੰਧ ਕੀਤਾ, ਜੇ ਕਿਸੇ ਨੂੰ ਕੋਈ ਉਠਾਉਂਦਾ ਨਹੀਂ ਤੇ ਬਾਬਾ ਨਾਨਕ ਉਹਨਾਂ ਦੀ ਸੇਵਾ ਕਰਦਾ ਰਿਹਾ। ਬਾਕੀ ਗੁਰੂ ਸਾਹਿਬਾਨਾਂ ਦਾ ਜਿਵੇਂ ਵੇਖ ਲਓ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇ ਸੱਚੇ ਪਾਤਸ਼ਾਹ ਮਹਾਰਾਜ ਨੇ ਤਰਨ ਤਾਰਨ ਦੀ ਪਾਵਨ ਧਰਤੀ 'ਤੇ ਕੋੜ ਖਾਨਾ ਖੋਲਿਆ, ਸਫਲ ਖਾਨਾ ਖੋਲਿਆ। ਕੋੜੇ ਬੰਦੇ ਦੇ ਲਾਗੇ ਘਰ ਵਾਲਾ ਵੀ ਨਹੀਂ ਜਾਂਦਾ, ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਉਹਨਾਂ ਦੇ ਜਨਮ ਆਪਣੇ ਹੱਥਾਂ ਨਾਲ ਸਾਫ਼ ਕਰਕੇ ਪੱਟੀਆਂ ਕਰਦੇ ਰਹੇ ਔਰ ਉਹਨਾਂ ਦਾ ਇਲਾਜ ਕਰਨ। ਸਤਿਕਾਰਯੋਗ ਖਾਲਸਾ ਜੀ, ਧਰਮ ਕੇਵਲ ਲੈਕਚਰ ਨਾਲ ਪ੍ਰਚਾਰ ਨਾਲ ਨਹੀਂ ਵੱਧਦਾ, ਧਰਮ ਸੰਸਾਰ ਦੇ ਲੋਕਾਂ ਨੂੰ ਜਿਨ੍ਹਾਂ ਦੀ ਲੋੜ ਹੋਵੇ ਉਹਨਾਂ ਦੀ ਲੋੜਾਂ ਦੀ ਪੂਰਤੀ ਵੀ ਕਰਨਗੇ। ਸਿੱਖ ਧਰਮ ਨੂੰ ਛੱਡ ਕੇ ਲੋਕ ਨਿਰੰਕਾਰੀ ਬਣ ਰਹੇ ਨੇ, ਕਦੇ ਕੋਈ ਨਿਰੰਕਾਰੀ ਬਿਮਾਰ ਹੋ ਜਾਵੇ। ਜਿਹੜੇ ਨਗਰ ਵਿੱਚ ਮੈਂ ਵੱਸਦਾ ਹਾਂ, ਸਰਹਾਲੀ ਕਲਾਂ ਵਿੱਚ ਤਰਨ ਤਾਰਨ ਜ਼ਿਲ੍ਹੇ ਵਿੱਚ, ਅੱਧੀ ਸਰਹਾਲੀ ਦੇ ਲਗਭਗ ਲੋਕ ਨਿਰੰਕਾਰੀ ਬਣ ਗਏ। ਇੱਕ ਸਾਂਸੀ ਸਿੰਘਾਂ ਦਾ ਮੁੰਡਾ ਅੰਮ੍ਰਿਤਧਾਰੀ ਰਕਸ਼ਾ ਚਲਾਉਂਦਾ ਸੀ, ਉਹ ਕਲੀਨ ਸ਼ੇਵ ਹੋ ਗਿਆ, ਉਹਨੇ ਆਪਣੇ ਕੇਸ ਕੱਟ ਲਿਆ ਅਤੇ ਦਾੜੀ ਵੀ ਕਤਲ ਕਰਾ ਦਿੱਤੀ। ਸਵਾਲ ਕੀਤਾ ਵੀ ਕਾਕਾ ਇਹ ਕੋਈ ਤੂੰ ਕਿਉਂ ਕੀਤਾ, ਉਹ ਕਹਿੰਦਾ ਜੀ ਗੁਰਦੁਆਰੇ ਲੰਗਰ ਛਕਣ ਜਾਂਦਾ ਸਾਂ, ਅੰਮ੍ਰਿਤ ਛਕਿਆ ਸੀ, ਜਦੋਂ ਅੰਮ੍ਰਿਤ ਛਕ ਲਈਏ ਤੁਸੀਂ ਦੱਸੋ ਵੀ ਸਾਡੇ ਵਿੱਚ ਕੋਈ ਫਰਕ ਰਹਿ ਜਾਂਦਾ, ਗੁਰੂ ਗੋਬਿੰਦ ਸਿੰਘ ਦੇ ਪੋਤਾ ਜੀ ਨਹੀਂ ਬਣਦੇ। ਮੈਂ ਕਿਹਾ ਬਣਦੇ ਜੀ, ਹਕੀਕਤ ਹੈ। ਕਹਿੰਦਾ ਜੀ ਨਾ ਤਾਂ ਟੋਕਰੇ ਵਿੱਚੋਂ ਕੌਲਾ ਫੜਨ ਦੀ ਇਜਾਜ਼ਤ ਸੀ, ਨਾ ਨਲਕੇ ਤੋਂ ਪਾਣੀ ਪੀਣ ਦੀ ਇਜਾਜ਼ਤ ਸੀ, ਨਾ ਪੰਗਤੇ ਵਿੱਚ ਬਹਿ ਕੇ ਲੰਗਰ ਛਕਣ ਦੀ ਇਜਾਜ਼ਤ ਸੀ। ਪਿਆਰ ਤਾਂ ਪਸ਼ੂ ਵੀ ਮੰਗਦਾ ਹੈ, ਔਰ ਮੈਂ ਅੰਮ੍ਰਿਤਧਾਰੀ ਸਿੰਘ ਸਾਹਿਬ ਮੈਂ ਮਨੁੱਖ ਸਾਂ, ਮੈਨੂੰ ਇਹ ਬਣਦਾ ਪਿਆਰ ਨਹੀਂ ਮਿਲਿਆ, ਫਿਰ ਮੈਨੂੰ ਜਿੱਥੋਂ ਪਿਆਰ ਮਿਲਿਆ ਮੈਂ ਉੱਥੇ ਚਲੇ ਗਿਆ। ਮੈਂ ਹੁਣ ਦਾੜੀ ਕੇਸ ਕਟਾ ਕੇ ਨਿਰੰਕਾਰੀ ਬਣ ਗਿਆ, ਮੇਰੇ ਨਾਲ ਜਾ ਕੇ ਵੇਖੋ, ਨਿਰੰਕਾਰੀ ਮਿਲੇਗਾ ਅਤੇ ਮੇਰੇ ਪੈਰੀ ਹੱਥ ਲਾਵੇਗਾ ਅਤੇ ਮੈਨੂੰ ਗੁਲਵਕੜੀ ਵਿੱਚ ਲੈ ਕੇ ਮਿਲੇ। ਨਿਰੰਕਾਰੀ ਬਿਮਾਰ ਪੈ ਜਾਵੇ, 100 ਮੋਟਰਸਾਈਕਲ ਉਸਦੇ ਦਰਵਾਜ਼ੇ 'ਤੇ ਖਲੋਤਾ ਤੁਹਾਨੂੰ ਸ਼ਾਮ ਨੂੰ ਮਿਲੇਗਾ। ਜੇ 100 ਬੰਦਾ 100-100 ਰੁਪਇਆ ਦੇਵੇ ਤਾਂ 10,000 ਰੁਪਇਆ ਇਕੱਠਾ ਹੋ ਜਾਵੇ। ਸਾਡੇ ਆਗੂਆਂ ਨੇ, ਸਾਡੀ ਕੌਮ ਦੇ ਬੰਦਿਆਂ ਨੇ ਕਦੇ ਕੁਛ ਸੋਚਿਆ? ਕੋਈ ਐਸਾ ਕਾਲਜ, ਕੋਈ ਹਸਪਤਾਲ ਦੱਸੋ ਜਿਹੜਾ ਲੋਕਾਂ ਦੇ ਇਲਾਜ ਲਈ ਫ੍ਰੀ ਖੋਲਿਆ ਹੋਇਆ। ਅਰਬਾਂ ਖਰਬਾਂ ਰੁਪਇਆ ਤੇਲ ਫੂਕ ਕੇ ਜਲਾਇਆ ਜਾਂਦਾ ਹੈ ਔਰ ਦੁਰਵਰਤੋਂ ਕੀਤੀ ਜਾਂਦੀ, ਪਰ ਜਿੱਥੇ ਲੋੜ ਹੈ ਉਹਨਾਂ ਨੂੰ ਨਹੀਂ ਸਮਝਿਆ ਜਾਂਦਾ। ਲੋੜਵੰਦ ਲੋਕ ਨਿਰੰਕਾਰੀ ਬਣ ਰਹੇ ਨੇ, ਲੋੜਵੰਦ ਲੋਕ ਦੂਰ ਮਹਿਲੀਏ ਬਣ ਰਹੇ ਨੇ, ਕਿਉਂਕਿ ਉਹਨਾਂ ਨੂੰ ਬਣਦਾ ਪਿਆਰ ਉਧਰੋਂ ਮਿਲਦਾ ਹੈ। ਜਿਹਨਾਂ ਨੂੰ ਅਸੀਂ ਚੁੱਕ ਕੇ ਛਾਤੀ ਨਾਲ ਲਾਉਣਾ ਸੀ, ਅਸੀਂ ਉਹਨਾਂ ਵੱਲੇ ਕੰਡ ਕਰ ਲਈ, ਉਹਨਾਂ ਦੇ ਹੱਥਾਂ ਉੱਤੇ
ਲੋਹਾ ਥੱਲੇ ਬਣਦੇ ਹੋਏ ਚੋ ਵੱਜਦੇ ਨੇ ਮੱਝੀ ਸਿੰਘ ਨੂੰ ਤਾਂ ਲੋਹ ਥੱਲੇ ਅੱਗ ਡਾਉਣ ਦੀ ਆਗਿਆ ਨਹੀਂ। ਪੰਜਾਬ ਦੀ ਧਰਤੀ 'ਤੇ ਕਈ ਐਸੀਆਂ ਸੰਪਰਦਾਵਾਂ ਨੇ ਜਿਨ੍ਹਾਂ ਵਿੱਚ ਇਜਾਜ਼ਤ ਨਹੀਂ ਕਿ ਉਹ ਲੋਹ ਥੱਲੇ ਬਾਲਣ ਵੀ ਡਾ ਸਕੇ ਜਿੱਥੇ ਲੰਗਰ ਪੱਕਦਾ ਹੋਵੇ। ਤੁਸੀਂ ਦੱਸੋ ਇਹ ਧਰਮ ਵੱਧ ਸਕਦਾ? ਧਰਮ ਕਮਜ਼ੋਰ ਹੋਣ ਦਾ ਕਾਰਨ ਹੈ ਜਿਨ੍ਹਾਂ ਨੂੰ ਪਿਆਰ ਕਰਨਾ ਚਾਹੀਦਾ ਸੀ ਉਹਨਾਂ ਨੂੰ ਕੀਤਾ ਨਹੀਂ ਜਾਂਦਾ। ਜਿੱਥੇ ਪਿਆਰ ਮਿਲਦਾ ਲੋਕ ਉਸ ਪਾਸੇ ਟੁੱਟ ਰਹੇ ਨੇ, ਉਸ ਪਾਸੇ ਜੁੜ ਰਹੇ ਨੇ, ਸਾਡੇ ਧਰਮ ਨਾਲ ਟੁੱਟਦੇ ਜਾਂਦੇ ਨੇ, ਪਿੰਡਾਂ ਦੇ ਪਿੰਡ ਰਾਧਾ ਸਵਾਮੀ ਬਣਦੇ ਜਾਂਦੇ। ਇੱਕ ਆਨੰਦਪੁਰ ਪਿੰਡ ਹੈ ਤਰਨ ਤਾਰਨ ਜ਼ਿਲ੍ਹੇ ਵਿੱਚ, ਪੂਰੇ ਦਾ ਪੂਰਾ ਪਿੰਡ ਰਾਧਾ ਸਵਾਮੀ, ਮੇਰਾ ਖਿਆਲ ਹੈ ਇੱਕ ਬੰਦਾ ਵੀ ਉੱਥੇ ਅਮਰਧਾਰੀ ਨਹੀਂ ਚਲਾਉਂਦਾ। ਸਾਨੂੰ ਇਸ ਪਾਸੇ ਧਿਆਨ ਦੇਣਾ ਪਵੇਗਾ, ਸਾਨੂੰ ਨਹੀਂ ਸਾਡੇ ਆਗੂਆਂ ਨੂੰ, ਉਹਨਾਂ ਦੀ ਜ਼ਿੰਮੇਵਾਰੀ ਹੈ ਧਾਰਮਿਕ ਲੋਕਾਂ ਦੇ ਸਾਹਮਣੇ। ਮੁਸ਼ਕਲਾਂ ਦੀਆਂ ਘੜੀਆਂ ਵਿੱਚ ਵੀ ਭਾਈ ਮਨੀ ਸਿੰਘ ਸਾਹਿਬ ਨੇ ਕੌਮ ਨੂੰ ਲਾਮਬੰਦ ਕਰਕੇ ਰੱਖਿਆ। ਭਾਈ ਮਨੀ ਸਿੰਘ ਸਾਹਿਬ ਨੇ ਮੁਸ਼ਕਲਾਂ ਦੀਆਂ ਘੜੀਆਂ ਵਿੱਚ ਵੀ ਖਾਲਸਾ ਦੇ ਘੋੜਿਆਂ ਦੀਆਂ ਕਾਠੀਆਂ ਦੇ ਰਾਤਾਂ ਗੁਜ਼ਾਰ, ਖਾਲਸਾ ਦੇ ਬੀਕਾਨੇਰ ਦੇ ਛੰਭਾਂ ਵਿੱਚ ਰਿਹਾ, ਖਾਲਸਾ ਦਾ ਪਹਾੜਾਂ 'ਤੇ ਚੜ੍ਹਿਆ ਹੋਇਆ। ਭਾਈ ਮਨੀ ਸਿੰਘ ਸਾਹਿਬ ਜੀ ਕੌਮ ਨੂੰ ਲਾਮਬੰਦ ਕਰ ਰਹੇ ਹੋ, ਉਹ ਵਿਚਾਰਦੇ ਨੇ ਮੈਂ ਕੌਮ ਦਾ ਧਾਰਮਿਕ ਆਗੂ ਹਾਂ, ਮੇਰੀਆਂ ਜ਼ਿੰਮੇਵਾਰੀਆਂ ਨੇ। ਅਤੇ ਜਿਹੜਾ ਕੌਮ ਨੂੰ ਲਾਮਬੰਦ ਕਰਦਾ ਹੋਵੇ, ਕੌਮ ਨੂੰ ਸੁੱਖ ਸਹੂਲਤਾਂ ਆਦਾਨ ਪ੍ਰਦਾਨ ਕਰਦਾ ਹੋਵੇ, ਸਾਡੇ ਦੁੱਖ ਸੁੱਖ ਦਾ ਭਾਈਵਾਲ ਹੋਵੇ, ਜੇ ਉਹਦੇ ਉੱਤੇ ਮੁਸੀਬਤ ਆ ਜਾਵੇ ਤਾਂ ਕੌਮ ਤਾਂ ਟੁੱਟ ਕੇ ਪੈ ਜਾਂਦੀ ਜਿਵੇਂ ਡੂੰਗਣਾ ਉੱਡ ਕੇ ਪੈਂਦਾ ਕਿਸੇ। ਭਾਈ ਮਨੀ ਸਿੰਘ ਨੂੰ ਫਤਵਾ ਦਿੱਤਾ ਗਿਆ ਵੀ ਇਹਦਾ ਜੋੜ ਜੋੜ ਕੱਟ ਕੇ ਸ਼ਹੀਦ ਕਰ ਦਿਓ। ਲਾਹੌਰ ਦੇ ਸਿੱਖਾਂ ਨੇ ਆਖਿਆ ਕੌਮ ਦੇ ਬੰਦੇ ਹੋ, ਸਾਡਾ ਧਾਰਮਿਕ ਆਗੂ ਭਾਈ ਮਨੀ ਸਿੰਘ ਸਾਹਿਬ ਜੀ, ਹਰ ਮੁਸ਼ਕਲ ਉੱਤੇ ਜ਼ਿੰਦਗੀ ਦੇ ਹਰ ਮੋੜ ਉੱਤੇ ਸਾਡੇ ਸਾਥ ਦੇਣ ਵਾਲੇ ਭਾਈ ਮਨੀ ਸਿੰਘ ਸਾਹਿਬ ਜੀ, ਉਹਨਾਂ ਨੂੰ 5000 ਦੇ ਬਜਾਨੇ ਵਿੱਚ ਹਕੂਮਤ ਸ਼ਹੀਦ ਕਰਨਾ ਚਾਹੁੰਦੀ ਹੈ, ਸਾਡੇ ਪੈਸੇ ਜੋੜੇ ਕੀ ਕਰਨਗੇ? ਸਰਕਾਰ ਨੂੰ ਠੇਕਾ ਵੀ ਉਤਾਰ ਲਈਏ, ਜੁਰਮਾਨਾ ਵੀ ਭਰ ਕੇ ਭਾਈ ਮਨੀ ਸਿੰਘ ਸਾਹਿਬ ਨੂੰ ਛਡਾ ਲੈਣਾ। ਆਏ ਭਾਈ ਸਾਹਿਬ ਦੇ ਕੋਲ, ਹੁਣ ਭਾਈ ਸਾਹਿਬ ਕੋਲ ਪਹੁੰਚਣਾ ਸੌਖੀ ਜੀ ਗੱਲ ਹੋਣੀ ਜੀ, ਪਹਿਰੇਦਾਰਾਂ ਨੂੰ ਖੜੇ ਕਿੰਨੇ ਪੈਸੇ ਦਿੱਤੇ ਹੋਣਗੇ। ਉਹਨਾਂ ਸਿੱਖਾਂ ਦੇ ਹੱਥ ਜੋੜ ਕੇ ਆਖਿਆ ਭਾਈ ਸਾਹਿਬ ਤੁਹਾਡਾ ਵਿਛੋੜਾ ਸਾਥੋਂ ਸਿਆਹ ਨਹੀਂ ਜਾਣਾ। ਭਾਈ ਸਾਹਿਬ ਨੂੰ ਕਹਿੰਦੇ ਤੁਹਾਡਾ ਵਿਛੋੜਾ ਸਾਥੋਂ ਦਰਿਆ ਨਹੀਂ ਜਾਣਾ ਜੇ ਤੁਸੀਂ ਸ਼ਹੀਦ ਹੋ। ਜਿਹੜੇ ਤਰੀਕੇ ਨਾਲ ਹਕੂਮਤ ਨੇ ਤੁਹਾਨੂੰ ਸ਼ਹੀਦ ਕਰਨਾ, ਅਸੀਂ ਤੜਪ ਤੜਪ ਕੇ ਮਰ ਜਾਵਾਂਗੇ। ਪਰ ਅਫਸੋਸ, ਮੇਰੇ ਦੇਸ਼ ਵਿੱਚ ਧਾਰਮਿਕ ਆਗੂਆਂ ਦੇ ਪੁਤਲੇ ਬਣਾ ਕੇ ਸਾੜੇ ਜਾਂਦੇ, ਜੇ ਨਹੀਂ ਸਾੜੇ ਜਾਂਦੇ ਮੈਂ ਝੂਠ ਬੋਲਦਾ ਤਾਂ ਦੱਸਿਆ ਜਾਵੇ। ਜਿਹੜੇ ਧਾਰਮਿਕ ਆਗੂਆਂ ਨੇ ਮੁਸੀਬਤ ਦੀਆਂ ਘੜੀਆਂ ਵਿੱਚ ਕੌਮ ਦੀ ਅਗਵਾਈ ਕਰਨੀ ਸੀ, ਉਹਨਾਂ ਦੇ ਕੰਨ 'ਤੇ ਜੋ ਨਹੀਂ ਸਕਦੀ, ਦੁੱਖ ਵੇਲੇ ਮੁਸੀਬਤ ਵਿੱਚ ਫਸੇ ਹੋਏ ਲੋਕ ਉਹਨਾਂ ਦੇ ਪੁਤਲੇ ਬਣਾ ਬਣਾ ਕੇ ਸਾੜ ਰਹੇ ਨੇ ਕਿਉਂਕਿ ਤੁਸੀਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ। ਭਾਈ ਮਨੀ ਸਿੰਘ ਸਾਹਿਬ ਦੇ ਸਾਹਮਣੇ ਉਹਨਾਂ ਦੀ ਜੋ ਅਗਵਾਈ ਥੱਲੇ ਰਹਿਣ ਵਾਲੇ ਗੁਰੂ ਕੇ ਪਿਆਰੇ ਸਿੰਘ ਹੱਥ ਜੋੜ ਕੇ ਕਹਿੰਦੇ ਭਾਈ ਸਾਹਿਬ ਜੇ ਹਕੂਮਤ ਨੇ ਤੁਹਾਨੂੰ ਸ਼ਹੀਦ ਕਰ ਦਿੱਤਾ, ਜੇ ਵਿਛੋੜਾ ਸਾਥੋਂ ਨਹੀਂ ਸਿਆ, ਅਸੀਂ 5000 ਰੁਪਈਆ ਵੀ ਉਤਾਰ ਦਿੰਦੇ ਹਾਂ, ਜੁਰਮਾਨਾ ਵੀ ਭਰਨ ਵਾਸਤੇ ਤਿਆਰ ਹਾਂ। ਭਾਈ ਮਨੀ ਸਿੰਘ ਸਾਹਿਬ ਜੀ, ਇਹ ਹਕੂਮਤ ਨੇ ਤੁਹਾਨੂੰ ਸ਼ਹੀਦ ਕਰ ਦਿੱਤਾ, ਤੁਹਾਡੇ ਵਰਗਾ ਯੋਗ ਆਗੂ ਨਹੀਂ, ਅਸੀਂ ਇਹ ਪੈਸੇ ਤਾਰਨ ਵਾਸਤੇ ਤਿਆਰ ਹਾਂ, ਅਸੀਂ ਜੁਰਮਾਨਾ ਤਾਰਨ ਵਾਸਤੇ ਤਿਆਰ ਹਾਂ, ਤੁਸੀਂ ਆਗਿਆ ਲਓ ਦਵੋ, ਅਸੀਂ ਤੁਹਾਤੋਂ ਇਹ ਇਜਾਜ਼ਤ ਲੈਣ ਵਾਸਤੇ ਆਏ ਹਾਂ। ਜੇ ਸਾਡੀ ਕੌਮ ਦੀ ਅਗਵਾਈ ਕਰਨ ਵਾਲੇ ਸਿੰਘ ਸਾਹਿਬ ਭਾਈ ਮਨੀ ਸਿੰਘ ਜੀ ਸਾਨੂੰ ਆਗਿਆ ਦੇ ਦੇਣ, ਅਸੀਂ ਪੈਸਾ ਇਕੱਠਾ ਕਰਕੇ ਸਵੇਰੇ ਠੇਕਾ ਤਾਰ ਦਿੰਦੇ ਹਾਂ, ਸਿੰਘ ਸਾਹਿਬ ਦੀ ਜ਼ਿੰਦਗੀ ਬਚ ਜਾਵੇਗੀ, ਕੌਮ ਚੜ੍ਹਦੀ ਕਲਾ ਵਿੱਚ ਰਹੇਗੀ। ਹੱਥ ਜੋੜ ਕੇ ਸਿੱਖ ਬੇਨਤੀ ਕਰ ਰਹੇ ਨੇ ਲਾਹੌਰ ਦੇ ਭਾਈ ਮਨੀ ਸਿੰਘ ਸਾਹਿਬ ਦੀ ਜ਼ਿੰਦਗੀ ਬਚਾਉਣ ਵਾਸਤੇ, ਅਤੇ ਭਾਈ ਮਨੀ ਸਿੰਘ ਸਾਹਿਬ ਜੀ ਜਵਾਬ ਵਿੱਚ ਕੀ ਆਖਦੇ ਨੇ, ਆਪ ਵਜੋਂ ਦੇ ਕੇ ਸ਼ਰਨ ਕਰਨਾ। ਜੋਕੋ ਸਿੰਘ ਸਾਹਿਬ ਭਾਈ ਮਨੀ ਸਿੰਘ ਨੇ ਲਾਹੌਰ ਦੇ ਸਿੱਖਾਂ ਨੂੰ ਆਖਿਆ ਤੁਹਾਡੀ ਸੇਵਾ ਇੱਥੇ ਦਾ ਸ਼ਬਦਾਂ ਰਾਹੀਂ ਘਿਓ ਦੀ।
ਉੱਥੇ ਤਾਂ ਗੇਰੂ ਰੰਗ ਦਾ ਪੱਥਰ ਲਾ ਦਿੱਤਾ ਗਿਆ ਬਾਜ਼ਾਰਾਂ ਵਿੱਚ। ਅਸੀਂ ਆਖਦੇ ਹਾਂ ਜੀ ਸਰਕਾਰਾਂ ਨੇ ਬੜਾ ਕੁਝ ਵਧੀਆ ਕੀਤਾ, ਜਾਣੀ ਬੜੀ ਸਾਫ਼ ਸਫਾਈ ਹੋ ਗਈ। ਸਾਫ਼ ਸਫਾਈ ਨਹੀਂ, ਹਰਿਮੰਦਰ ਸਾਹਿਬ ਦੇ ਉਦਾਲੇ ਮੰਦਰ ਬਣ ਰਹੇ ਨੇ, ਯਾਦ ਰੱਖਿਓ। ਕਿਹੜੇ ਕਿਹੜੇ ਜਦੋਂ ਮੰਦਰ ਬਣ ਗਏ, ਇੱਕ ਦਿਨ ਕਿਹਾ ਜਾਵੇਗਾ ਵੀ ਇਹ ਹਿੰਦੂਆਂ ਦਾ ਤੀਰਥ, ਤੁਹਾਡਾ ਤੀਰਥ ਵੀ ਖਤਮ ਹੋ ਜਾਵੇ। ਉੱਥੇ ਮੂਰਤੀਆਂ ਦੇ ਲਾਗੇ ਤੁਸੀਂ ਜਾ ਕੇ ਵੇਖੋ, ਮੇਰੇ ਦੇਸ਼ ਦੇ ਜਵਾਨ, ਸਾਡੇ ਸਿੱਖ ਬੱਚੇ ਆਪਣੀਆਂ ਸਨੈਪਾਂ ਲੈਂਦੇ, ਤੁਸੀਂ ਦੇਖੇ ਜਾ ਸਕਦੇ ਨੇ। ਉਹ ਵਾਹਿਗੁਰੂ ਤੇ ਵਿਸਰ ਗਿਆ ਜਿਹੜੇ ਕੰਮ ਲਈ ਹਰਿਮੰਦਰ ਸਾਹਿਬ ਜਾਂਦੇ ਸਨ, ਕੇਵਲ ਗੋਲਡਨ ਟੈਂਪਲ ਹੀ ਰਹਿ ਗਿਆ। ਹਰਿਮੰਦਰ ਸਾਹਿਬ ਵਿੱਚੋਂ ਹਰੀ ਦੇ ਦੀਦਾਰ ਦਾ ਸਾਨੂੰ ਵਿਸਰ ਗਿਆ। ਤਾਂ ਮੈਂ ਬੇਨਤੀ ਕਰ ਰਿਹਾ ਸਾਂ ਇਸ ਤਰੀਕੇ ਨਾਲ ਸਿੱਧੇ ਸਿੱਧੇ, ਜਿਹੜਾ ਖੋਖਲੀਆਂ ਕਰਕੇ ਧਰਮ ਨੂੰ ਕਮਜ਼ੋਰ ਕਰਕੇ ਉਹਨਾਂ 'ਤੇ ਕਾਬਜ਼ ਹੋ ਕੇ ਧਰਮ ਨੂੰ ਸਦਾ ਲਈ ਖਤਮ ਕਰਨ ਦਾ ਯਤਨ ਕੀਤਾ ਜਾਂਦਾ। ਇਹਦੇ ਧਾਰਮਿਕ ਆਗੂ ਸਮਝਦਾਰ ਨਾ ਹੋਣ, ਉਹ ਹਮੇਸ਼ਾ ਲਈ ਗਫਲਤ ਦੀ ਨੀਂਦੇ ਸੁੱਤੇ ਹੋਣ, ਅਤੇ ਧਰਮ ਕਮਜ਼ੋਰ ਪੈਂਦਾ ਪੈਂਦਾ ਇੱਕ ਦਿਨ ਕਮਜ਼ੋਰ ਪੈ ਜਾਂਦਾ। ਤਾਂ ਭਾਈ ਮਨੀ ਸਿੰਘ ਸਾਹਿਬ ਜੀ ਨੇ ਦੂਰੋਂ ਦੇ ਸਾਨੂੰ ਉਹਨਾਂ ਹੱਥ ਜੋੜ ਕੇ ਆਖਿਆ, ਸਿੰਘੋ ਸਰਕਾਰ ਪੈਸਿਆਂ ਦੀ ਚੁੱਕੀ ਨਹੀਂ, ਤੁਹਾਨੂੰ ਭੁਲੇਖਾ, ਤੁਸੀਂ 5000 ਦੀ ਥਾਂ 'ਤੇ 20000 ਦੀ ਠੇਕਾ ਕਰ ਲਿਓ ਅਤੇ ਮਨੀ ਸਿੰਘ ਦੀ ਜ਼ਿੰਦਗੀ ਨਹੀਂ ਬਚੇਗੀ। ਤੁਹਾਡੀ ਹੱਕ ਹਲਾਲ ਦੀ ਕਮਾਈ ਤੁਸੀਂ ਕਿਰਤ ਕਰਕੇ ਪੈਸਾ ਜੋੜ ਜੋੜ ਕੇ, ਉਸ ਵੇਲੇ 5000 ਰੁਪਈਆ ਬੜਾ ਔਖਾ ਬਣਦਾ ਸੀ, ਤੁਸੀਂ ਆਪਣੇ ਹੱਕ ਹਲਾਲ ਦੀ ਕਮਾਈ ਜੋੜ ਕੇ ਸਰਕਾਰ ਦੇ ਖਜ਼ਾਨੇ ਵਿੱਚ ਪਾ ਦਿਓ, ਐਸ਼ ਆਰਾਮ ਕਰਨ, ਜ਼ਿੰਦਗੀ ਮੇਰੀ ਫਿਰ ਵੀ ਨਾ ਬਚੇ, ਅਤੇ 4 ਦਿਨਾਂ ਦੀ ਛੋਟੀ ਜਿਹੀ ਦੁਕਾਨੀ ਬਦਲੇ ਮੈਂ ਤੁਹਾਡਾ ਪੈਸਾ ਸਰਕਾਰ ਦੇ ਖਜ਼ਾਨੇ ਵਿੱਚ ਨਹੀਂ ਜਾਣਾ। ਸਰਕਾਰ ਪੈਸਿਆਂ ਦੀ ਭੁੱਖੀ ਨਹੀਂ, ਸਰਕਾਰ ਮਨੀ ਸਿੰਘ ਦੇ ਖੂਨ ਦੀ ਪਿਆਸੀ ਹੈ। ਸਰਕਾਰ ਮਨੀ ਸਿੰਘ ਦਾ ਧਰਮ ਖੋਣਾ ਚਾਹੁੰਦੀ ਹੈ, ਇਹ ਧਰਮ ਨਿਕਲਣਾ ਚਾਹੁੰਦੀ ਹੈ, ਕਿਉਂਕਿ ਮੈਂ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਹਾਂ। ਇਹ ਪੈਸਿਆਂ ਦੇ ਭੁੱਖੇ ਨਹੀਂ, ਮੇਰੀ ਜ਼ਿੰਦਗੀ 20000 ਰੁਪਇਆ ਤਾਰ ਕੇ ਵੀ ਨਹੀਂ ਬਚੇਗੀ। ਗੁਰੂ ਕੇ ਪਿਆਰੇ ਸਿੱਖੋ, ਇਹ ਮੇਰੇ ਖੂਨ ਦੇ ਪਿਆਸੇ ਨੇ, ਮੈਂ ਤੁਹਾਡੀ ਦਾਤ ਦਿੰਦਾ ਹਾਂ, ਤੁਸੀਂ ਗੁਰੂ ਦਾ ਸੇਵਾਦਾਰ ਸਮਝ ਕੇ ਮੇਰਾ ਮਾਣ ਕਰ ਲਓ। ਹਕੀਕਤ ਭਾਈ ਸਾਹਿਬ ਨੇ ਸਿੱਖਾਂ ਨਾਲ ਸਾਂਝੀ, ਜਿਹੜੀਆਂ ਤਮੰਨਾ ਲੈ ਕੇ ਆਏ ਸਨ ਉਹਨਾਂ ਨੇ ਖੋਲੀਆਂ ਸਨ ਬਾਬਾ ਜੀ ਨਾਲ ਭਾਈ ਸਾਹਿਬ ਨਾਲ। ਭਾਈ ਸਾਹਿਬ ਨੇ ਜਵਾਬ ਦਿੱਤਾ ਅਤੇ ਭਾਈ ਸਾਹਿਬ ਨਾਲ ਫਤਿਹ ਸਾਂਝੀ ਕਰਕੇ ਚਲੇ। 1736 ਈਸਵੀ ਦੀ ਮਗਰ ਸੁਦੀ ਪੰਚਮੀ, ਅਗਲਾ ਦਿਨ। ਮਗਰ ਸੁਦੀ ਪੰਚਮੀ ਦਾ ਅਰਥ ਹੈ ਕਿ ਮਗਰ ਦੀ ਮੱਸਿਆ ਲੰਘੀ ਨੂੰ 5 ਦਿਨ ਹੋਏ ਸਨ। ਨਖਾਸ ਚੌਂਕ ਵਿੱਚ ਭਾਈ ਮਨੀ ਸਿੰਘ ਨੂੰ ਲਿਆਂਦਾ ਗਿਆ, ਜਲਾਦ ਨੂੰ ਟੋਕਾ ਤਿੱਖਾ ਕਰਨ ਦਾ ਹੁਕਮ ਦਿੱਤਾ, ਔਰ ਭਾਈ ਮਨੀ ਸਿੰਘ ਸਾਹਿਬ ਨੂੰ ਇੱਕ ਵਾਰੀ ਫਿਰ ਪੁੱਛਿਆ ਗਿਆ ਇਸਲਾਮ ਪ੍ਰਮਾਣ ਇਨਕਾਰ ਕਰਨ 'ਤੇ ਚੌਂਕ ਵਿੱਚ ਬਿਠਾ ਲਿਆ ਅਤੇ ਲੱਕੜ ਦਾ ਅੱਡਾ ਲਾਗੇ ਰੱਖ ਲਿਆ। ਜਲਾਦ ਨੇ ਆਪਣਾ ਟੋਕਾ ਤਿੱਖਾ ਕਰ ਲਿਆ ਅਤੇ ਭਾਈ ਮਨੀ ਸਿੰਘ ਸਾਹਿਬ ਦੇ ਜੋੜ ਜੋੜ ਕੱਟਣ ਵਾਸਤੇ ਲੱਕੜ ਦਾ ਅੱਡਾ ਵੀ ਨਜ਼ਦੀਕ ਰੱਖ ਦਿੱਤਾ ਹੈ। ਹਜ਼ਾਰਾਂ ਦੀ ਤਾਦਾਦ ਵਿੱਚ ਲੋਕਾਂ ਦਾ ਇਕੱਠ ਹੈ। ਭਾਈ ਮਨੀ ਸਿੰਘ ਸਾਹਿਬ ਜੀ ਨੂੰ ਪੁੱਛਿਆ ਗਿਆ ਇੱਕ ਵਾਰੀ ਫਿਰ ਇਨਕਾਰ ਕਰਨ 'ਤੇ ਜਲਾਦ ਨੂੰ ਆਪਣਾ ਕਰਮ ਕਰਨ ਦਾ ਹੁਕਮ ਦਿੱਤਾ। ਭਾਈ ਸਾਹਿਬ ਦਾ ਹੱਥ ਕੱਢ ਕੇ ਟੋਕੇ 'ਤੇ ਰੱਖਣ ਵਾਸਤੇ ਜਲਾਦ ਨੇ ਆਖਿਆ। ਭਾਈ ਸਾਹਿਬ ਨੇ ਆਪਣਾ ਹੱਥ ਅਗਾਂਹ ਕਰਕੇ ਟੋਕੇ 'ਤੇ ਰੱਖਿਆ, ਕਿਉਂਕਿ ਹਕੂਮਤ ਦਾ ਹੁਕਮ ਦਾ ਜੋੜ ਜੋੜ ਕੱਟਣਾ। ਜਲਾਦ ਨੇ ਟੋਕਾ ਉਠਾਇਆ, ਉਤਾਂਹ ਕੀਤਾ ਕਿਉਂਕਿ ਵਾਰ ਕਰਨਾ ਸੀ, ਹੱਥ ਵਿੱਚ ਫੜਿਆ ਟੋਕਾ, ਜਲਾਦ ਨੇ ਉੱਚਾ ਕੀਤਾ। ਸਿੰਘ ਸਾਹਿਬ ਭਾਈ ਮਨੀ ਸਿੰਘ ਸਾਹਿਬ ਦੀ ਨਜ਼ਰ ਉਸ ਟੋਕੇ 'ਤੇ ਚਲੀ। ਜਦੋਂ ਟੋਕੇ 'ਤੇ ਚਲੀ ਗਈ, ਜਲਾਦ ਨੇ ਟੋਕੇ ਦਾ ਵਾਰ ਕਰਨਾ ਚਾਹਿਆ ਅਤੇ ਭਾਈ ਮਨੀ ਸਿੰਘ ਨੇ ਆਪਣਾ ਹੱਥ ਪਿਛਾਂਹ ਕਰ ਲਿਆ। ਜਲਾਦ ਨੇ ਆਖਿਆ, ਇਹਦਾ ਹੀ ਨਾਮ ਸਿੱਖੀ ਮਨੀ ਸਿੰਘ ਹੈ, ਹੁਣੇ ਹੁਣੇ ਸਿੱਖੀ ਦੀਆਂ ਡੀਗਾਂ ਮਾਰਦਾ ਸਾਂ, ਹੁਣ ਵਾਰ ਹੋਣ ਲੱਗਾ ਅਤੇ ਆਪਣਾ ਹੱਥ ਪਿਛਾਂਹ ਕਰ ਲਿਆ। ਭਾਈ ਮਨੀ ਸਿੰਘ ਸਾਹਿਬ ਜੀ ਨੇ ਆਖਿਆ, ਉਹ ਜਲਾਦ ਮਨੀ ਸਿੰਘ ਟੋਕੇ ਦੇ ਵਾਰ ਤੋਂ ਨਹੀਂ ਡਰਦਾ, ਮੈਨੂੰ ਤਾਂ ਤੇਰੀ ਰੋਟੀ ਰੋਟੀ ਦਾ ਖਿਆਲ ਆ ਗਿਆ। ਜਲਾਦ ਆਖਦਾ, ਕਿਵੇਂ? ਭਾਈ ਮਨੀ ਸਿੰਘ ਆਖਣ ਲੱਗੇ, ਉਹ ਜਲਾਦ ਤੈਨੂੰ ਸਰਕਾਰ ਨੇ ਹੁਕਮ ਦਿੱਤਾ ਹੈ ਮੇਰਾ ਜੋੜ ਜੋੜ ਕੱਢਣ ਦਾ, ਪਰ ਤੇਰੇ ਟੋਕੇ ਦਾ ਨਿਸ਼ਾਨਾ ਮੇਰੇ ਫੋਟੋ 'ਤੇ ਸੀ, ਇਸ ਤੋਂ ਪਿੱਛੇ ਹੋਰ ਵੀ ਜੋੜ ਸਨ, ਇਸ ਕਰਕੇ ਮੈਂ ਆਪਣਾ ਹੱਥ ਪਿਛਾਂਹ ਕਰ ਲਿਆ। ਸਿੰਘ ਸਾਹਿਬ ਭਾਈ ਮਨੀ ਸਿੰਘ ਸਾਹਿਬ ਦੀ ਮਗਰ ਸੁਦੀ ਪੰਚਮੀ ਨੂੰ ਨਖਾਸ ਚੌਂਕ ਵਿੱਚ ਬੈਠੇ ਹੋਏ ਹਜ਼ਾਰਾਂ ਦੀ ਤਾਦਾਦ ਵਿੱਚ ਲੋਕਾਂ ਦਾ ਇਕੱਠ ਹੈ, ਜਲਾਦ ਨੂੰ ਮੁਖਾਤ ਹੋ ਕੇ ਆਪਣੀ ਪਾਵਨ ਰਸਨਾ ਤੋਂ ਕਿਵਾ।
ਮਿਲੇ ਨਿਵਾਸ ਵਿੱਚ ਗੁਰੂ ਕਾ ਪਿਆਰਾ ਸਿੱਖ ਸਿੰਘ ਸਾਹਿਬ ਭਾਈ ਮਨੀ ਸਿੰਘ ਸਾਹਿਬ ਜੀ ਨਿਕਾਰ ਚੌਂਕ ਵਿੱਚ ਬੈਠੇ। ਜਲਾਦ ਨੇ ਲੱਕੜ ਦਾ ਅੱਡਾ ਸਾਹਮਣੇ ਰੱਖਿਆ ਹੈ, ਤਮਾਸ਼ਬੀਨ ਸਿੱਖ ਦੀ ਸ਼ਹਾਦਤ ਵੇਖਣ ਲਈ ਉਦਾਲੇ ਭੀੜ ਦੇ ਰੂਪ ਵਿੱਚ ਖੜੇ। ਬੋਲੀ ਮੌਜੂਦ ਹੈ, ਜ਼ਕਰੀਆ ਖਾਨ ਮੌਜੂਦ। ਨਿਕਾਰ ਚੌਂਕ ਨੇ ਪਤਾ ਨਹੀਂ ਕਿੰਨੇ ਸਿੱਖਾਂ ਨੂੰ ਸ਼ਮਾ ਉੱਤੇ ਸੜਦਿਆਂ ਆਪਣੀਆਂ ਅੱਖਾਂ ਨਾਲ ਵੇਖਿਆ ਹੋਇਆ। ਉਹ ਨਿਕਾਰ ਚੌਂਕ ਵਿੱਚ ਭਾਈ ਮਨੀ ਸਿੰਘ ਸਾਹਿਬ ਜੀ ਵੇਖੇ। ਜਲਾਦ ਟੋਕੇ ਦਾ ਵਾਰ ਕਰਨ ਲੱਗਾ ਤੇ ਭਾਈ ਸਾਹਿਬ ਨੇ ਅੱਖਾਂ ਖਿੱਚ ਲਿਆ ਤੇ ਜਲਾਦ ਕਹਿੰਦਾ ਡਰ ਗਿਆ। ਟੋਕੇ ਦੀ ਧਾਰ ਵੇਖ ਕੇ ਭਾਈ ਮਨੀ ਸਿੰਘ ਸਾਹਿਬ ਨੇ ਆਖਿਆ, ਇੰਝ ਨਹੀਂ ਹੋਇਆ, ਹੱਥ ਪਿਛਾਂ ਖਿੱਚਣ ਦਾ ਕਾਰਨ ਹੈ ਤੂੰ ਸਰਕਾਰ ਦੀ ਨੌਕਰੀ ਕਰਨਾ, ਸਰਕਾਰ ਨੇ ਤੈਨੂੰ ਨੌਕਰੀ ਤੋਂ ਬਰਖਾਸਤ ਕਰ ਦੇਣਾ। ਜਲਾਦ ਨੇ ਆਖਿਆ ਕਿਵੇਂ? ਭਾਈ ਸਾਹਿਬ ਨੇ ਆਖਿਆ ਤੈਨੂੰ ਜੋੜ ਜੋੜ ਕੱਟਣ ਦਾ ਹੁਕਮ ਤੇ ਤੂੰ ਹੁਕਮ ਦੀ ਉਲੰਘਣਾ ਕਰ ਰਿਹਾ, ਸਰਕਾਰ ਸਾਹਮਣੇ ਬੈਠੀ। ਹਾਲੇ ਚੋਰੀ ਨੇ ਕੋਈ ਉਲੰਘਣਾ ਕਰ ਲਵੇ ਵੱਖਰੀ ਗੱਲ ਹੈ, ਤੂੰ ਜ਼ਕਰੀਆ ਖਾਨ ਦੇ ਸਾਹਮਣੇ ਹੁਕਮ ਦੀ ਉਲੰਘਣਾ ਕਰ। ਮੈਂ ਤੇਰੇ ਟੋਕੇ ਵੱਲ ਵੇਖਿਆ ਤੇ ਤੇਰੇ ਟੋਕੇ ਦਾ ਨਿਸ਼ਾਨਾ ਮੇਰੇ ਗੁੱਟ ਦਾ ਸੀ, ਤੈਨੂੰ ਤੇ ਜੋੜ ਜੋੜ ਬੰਦ ਬੰਦ ਕੱਟਣ ਦੀ ਆ ਗਿਆ ਸੀ, ਇਸ ਤੋਂ ਪਿੱਛੇ ਕਿੰਨੇ ਜੋੜ ਬਣਦੇ ਨੇ ਮਿੱਤਰਾ? ਜਰਾ ਨਜ਼ਰ ਮਾਰ ਕੇ ਦੇ, ਇਹ ਕੁੰਗਲ ਵਿੱਚ ਤਿੰਨ ਜੋੜ ਨੇ ਤੇ ਚਾਰ ਉਂਗਲਾਂ ਨੇ ਇੱਕ ਹੱਥ ਦੀਆਂ, 12 ਜੋੜ ਇਹ ਬਣਦੇ, 2 ਜੋੜ ਅੰਗੂਠੇ ਦੇ ਬਣਦੇ, 12 ਤੇ 2 14, ਤੇ ਫਿਰ ਤਾਂ 15ਵੇਂ ਗੁੱਟ ਤੇ ਵਾਰ ਕਰ ਰਹੇ, 14 ਛੱਡ ਹੀ ਨਹੀਂ ਤੇ। ਤੈਨੂੰ ਆਪਣੇ ਜੀਆ ਜੰਤ ਦਾ ਧਿਆਨ ਨਹੀਂ, ਤੈਨੂੰ ਆਪਣੀ ਰੋਜੀ ਰੋਜੀ ਦੀ ਯਾਦ ਹੀ ਨਹੀਂ ਆਈ, ਔਰ ਸਰਕਾਰ ਦੀਆਂ ਨਜ਼ਰਾਂ ਦੇ ਸਾਹਮਣੇ ਸਰਕਾਰ ਦੇ ਹੁਕਮਾਂ ਦੀ ਉਲੰਘਣਾ ਕਰਨ ਲੱਗਾ। ਮੈਨੂੰ ਸ਼ਹਾਦਤ ਤੋਂ ਜ਼ਰਾ ਦੇਣਾ ਵੀ ਖੌਫ ਨਹੀਂ, ਮੇਰੇ ਸਤਿਗੁਰੂ ਪਤਾ ਸਾਨੂੰ ਕੀ ਆਖਦੇ ਨੇ। ਭਾਈ ਮਨੀ ਸਿੰਘ ਨੇ ਆਖਿਆ, ਜਲਾਦ ਮੇਰੇ ਦਾਦਾ ਜੀ ਕਹਿੰਦੇ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਸਿੱਖ ਤਾਂ ਜੋਤ ਸਰੂਪ ਹੈ, ਇਹ ਸਰੀਰ ਕਰਕੇ ਸਰੂਪ ਨਹੀਂ, ਇਹ ਜੋਤ ਸਰੂਪ ਹੈ, ਇਹ ਆਪਣੇ ਗੁਰੂ ਇਹ ਸਮਾ ਜਾਂਦਾ ਆਪਣੀ ਕੁਰਬਾਨੀ ਦੇ ਕੇ। ਮਨੁੱਖ ਦੇ ਬਦਲ ਤੇ ਪਾਏ ਹੋਏ ਵਸਤਰ ਖਰਾਬ ਹੋ ਜਾਣ, ਉਹ ਚੋਲਾ ਲਾ ਕੇ ਕੱਪੜੇ ਲਾ ਕੇ ਨਵੇਂ ਸਵਾ ਕੇ ਪਾ ਲੈਂਦਾ ਹੈ, ਸਿੱਖ ਦੀ ਆਤਮਾ ਮਰ ਜਾਵੇ ਫਿਰ ਸਿੱਖ ਮਰਦਾ, ਤੇ ਸਿੱਖ ਦੀ ਆਤਮਾ ਸ਼ਹੀਦ ਕੀਤਾ ਮਰਦੀ ਨਹੀਂ, ਪਹਿਲਾਂ ਦੀ ਨਹੀਂ ਮਰੀ, ਮਨੀ ਸਿੰਘ ਦੀ ਵੀ ਨਹੀਂ ਮਰੇ। ਬੰਦਾ ਉਦੋਂ ਮਰਦਾ ਜਦੋਂ ਆਤਮਾ ਮਰਦਾ, ਜਦੋਂ ਜ਼ਮੀਰ ਮਰਦਾ। ਕੰਧਾਂ ਨਾਲ ਲੱਗੀਆਂ ਹੋਈਆਂ ਤਸਵੀਰਾਂ, ਗੱਡੀਆਂ ਦੇ ਸ਼ੀਸ਼ਿਆਂ 'ਤੇ ਚਮਕਾਈਆਂ ਹੋਈਆਂ ਤਸਵੀਰਾਂ, ਜਿਨ੍ਹਾਂ ਤੋਂ ਸਰਕਾਰਾਂ ਡਰਦੀਆਂ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਂਵਾਲ ਅਕਸਰ ਆਖਿਆ ਕਰਦੇ ਸਨ, ਮੈਂ ਸਰੀਰ ਦੀ ਮੌਤ ਮੌਤ ਨਹੀਂ ਮੰਨਦਾ, ਜ਼ਮੀਰ ਦੇ ਮਰ ਜਾਣ ਨਾਲ ਬੰਦੇ ਦੀ ਮੌਤ ਹੋ ਜਾਂਦੀ ਅਤੇ ਘੱਟ ਆਹ ਸਿਤਾਈ, ਜਦੋਂ ਜ਼ਮੀਰਾਂ ਮਰ ਜਾਂਦੀਆਂ ਬੰਦਿਆਂ ਦੀਆਂ, ਉਦੋਂ ਬੰਦੇ ਖੁਸਰਿਆਂ ਨਾਲੋਂ ਹੀਰਿਆਂ ਨਾਲੋਂ ਵੀ ਕਈ ਗੁਣਾ ਭੈੜੇ ਹੋ ਜਾਂਦੇ, ਜਦੋਂ ਜ਼ਮੀਰ ਕਾਇਮ ਹੋਏ ਕੱਖਾਂ ਦੀ ਕੁੱਲੀ ਵਿੱਚ ਰਹਿਣ ਵਾਲਾ ਵੀ ਬਾਦਸ਼ਾਹ ਵਰਗਾ ਜੀਵਨ ਗੁਜ਼ਾਰਦਾ, ਉਹ ਜ਼ਿੰਦਗੀ ਨਾਲ ਪਿਆਰ ਨਹੀਂ ਕਰਦਾ। ਆਤਮਾ ਮਰ ਗਈ, ਬੰਦਾ ਪਸ਼ੂ ਨਾਲੋਂ ਵੀ ਕਈ ਗੁਣਾ ਭੈੜਾ। ਮਹਾਰਾਜ ਦੀ ਪਵਿੱਤਰ ਬਾਣੀ ਵਿੱਚ ਇੱਕ ਸ਼ਬਦ ਆਉਂਦਾ ਹੈ, ਅਸੀਂ ਉਹਦੀ ਕਈ ਵਾਰੀ ਵਿਚਾਰ ਗਲਤ ਕਰ ਲੈਂਦੇ ਹਾਂ। ਮਹਾਰਾਜ ਕਹਿੰਦੇ, ਨਰੂ ਮਰੇ ਨਰ ਕਾਮ ਨਾਵੇ, ਪਸ਼ੂ ਮਰੇ ਦਸ ਕਾਮ ਸਵਾਰ। ਜਿਸ ਦੇ ਅਰਥ ਨੇ ਵੀ ਪਸ਼ੂ ਮਰ ਜਾਵੇ ਉਹ ਕਈ ਕੰਮ ਸਵਾਰਦਾ ਹੈ, ਉਹਦੀ ਚਰਬੀ ਸਾਬਣ ਵਿੱਚ ਪੈਂਦੀ ਹੈ, ਹੋਰ ਦਵਾਈਆਂ ਵਿੱਚ ਪੈਂਦੀ, ਉਹਦੇ ਚਮੜੇ ਦੇ ਜੋੜੇ ਬਣਦੇ ਨੇ, ਨਗਾਰੇ ਬਣੇ ਜਾਂਦੇ ਨੇ, ਹੋਰ ਸਾਜਾਂ ਦੇ ਰੂਪ ਵਿੱਚ ਵਰਤਿਆ ਜਾਂਦਾ ਚਮੜੇ, ਉਹਦੇ ਵਾਲ ਵੀ ਕੰਮ ਆਉਂਦੇ, ਉਹਦੇ ਹੱਡਾਂ ਦੀਆਂ ਚਿੰਗਾਰੀਆਂ ਬਣਦੀਆਂ, ਸਰਦੀ ਦੇ ਉੱਪਰ ਚਲਾਉਣ ਵਾਲੀਆਂ ਹੋਰ ਸਾਜਾਂ ਵਿੱਚ ਵਰਤਿਆ ਜਾਂਦਾ, ਉਹਦੇ ਜੋੜੇ ਬਣਦੇ ਨੇ, ਉਹਦੇ ਚਮੜੇ ਦੇ, ਉਹਦੇ ਸਿੰਘ ਜਿਹੜੇ ਨੇ ਉਹੀ ਵਰਤੋਂ ਵਿੱਚ ਆਉਂਦੇ ਨੇ, ਸਾਜਾਂ ਦੀਆਂ ਘੋੜੀਆਂ ਬਣਾਈਆਂ ਜਾਂਦੀਆਂ। ਬੰਦਾ ਮਰ ਜਾਵੇ ਇਹ ਕੰਮ ਨਹੀਂ ਆਉਂਦਾ, ਅਜੋਕੇ ਸਮੇਂ ਵਿੱਚ ਸਵਾਲ ਉੱਠੇਗਾ ਸਭ ਕੁਝ, ਬੰਦਾ ਮਰਨ ਤੋਂ ਪਹਿਲਾਂ ਆਪਣੀਆਂ ਅੱਖਾਂ ਦਾਨ ਕਰ ਦੇਵੇ, ਮਰੇ ਹੋਏ ਬੰਦੇ ਦੀਆਂ ਅੱਖਾਂ ਕੱਢ ਕੇ ਕਿਸੇ ਅੰਨੇ ਨੂੰ ਪਾ ਦਿੱਤੀਆਂ ਜਾਣ, ਉਹਨੂੰ ਦਿਸਣ ਲੱਗ ਪੈਂਦਾ। ਬੰਦਾ ਮਰਨ ਤੋਂ ਪਹਿਲਾਂ ਆਪਣੀ ਕਿਡਨੀਆਂ ਦਾਨ ਕਰ ਦੇਵੇ, ਉਹਦੀ ਮੌਤ ਤੋਂ ਬਾਅਦ ਉਹਦੀਆਂ ਕਿਡਨੀਆਂ ਕੱਢ ਕੇ ਕਿਸੇ ਅਪਾਹਜ ਬੰਦੇ ਨੂੰ ਪਾ ਦਿੱਤੀਆਂ ਜਾਣ, ਉਹ ਤੰਦਰੁਸਤ ਹੋ ਜਾਂਦਾ। ਇਹ ਬਾਣੀ ਕਹਿੰਦੀ ਹੈ, ਨਰੂ ਮਰੇ ਨਰ ਕਾਮ ਨਾਵੇ, ਵੀ ਬੰਦਾ ਮਰ ਜਾਵੇ ਕੰਮ ਆਉਂਦਾ, ਨਰੂ ਮਰੇ ਨਰ ਕਾਮ ਨਾਵੇ, ਇਹ ਦੋ ਸ਼ਬਦ ਨੇ, ਨਰ ਤੇ ਨਰੂ। ਨਰ ਤੋਂ ਭਾਵ ਹੈ ਮਨੁੱਖ ਤੇ ਨਰੂ ਤੋਂ ਭਾਵ ਹੈ ਮਨੁੱਖਤਾ। ਜਿਹੜੇ ਬੰਦੇ ਦੇ ਅੰਦਰੋਂ ਮਨੁੱਖਤਾ ਮਰ ਜਾਂਦੀ ਨਾ, ਨਰੂ ਗੁਣਾ ਮਰ ਜਾਂਦਾ, ਉਹ ਪਸ਼ੂਆਂ ਨਾਲੋਂ ਵੀ ਕਈ ਗੁਣਾ ਭੈੜਾ ਹੋ ਜਾਂਦਾ, ਜਿਹਦੇ ਵਿੱਚੋਂ ਅਣਖ ਤੇ ਗੈਰਤ ਮਰ ਜਾਂਦੀ, ਉਹ ਮਰਿਆ ਨਾਲੋਂ ਵੀ ਕਈ ਗੁਣਾ ਭੈੜਾ ਹੋ ਜਾਂਦਾ। ਤੇ ਬਹੁਤ ਲੋਕਾਂ ਦੀ ਅਜੋਕੇ ਸਮੇਂ ਵਿੱਚ ਗੈਰਤ ਦੇ ਅਣਖ ਮਰ ਚੁੱਕੀ ਹੈ, ਜੇ ਮਰੀ ਨਾ ਹੁੰਦੀ ਤੇ ਮੇਰੀ ਕੌਮ ਨੂੰ ਗੈਰਾਂ ਕੋਲੇ ਗਿਰ ਵੀ ਨਾ ਰੱਖਿਆ ਹੁੰਦਾ। ਸਤਿਕਾਰਯੋਗ ਖਾਲਸਾ ਜੀ, ਭਾਈ ਮਨੀ ਸਿੰਘ ਸਾਹਿਬ ਜੀ ਨੇ ਜਲਾਦ ਨੂੰ ਆਖਿਆ, ਉਹ ਜਲਾਦ ਇਹ ਤਾਂ ਸਰੀਰ ਦਾ ਚੋਲਾ ਹੀ ਬਦਲਣਾ ਵਾ, ਆਤਮਾ ਥੋੜ੍ਹੀ ਮਰਨੀ, ਆਤਮਾ ਦੇ ਕਲਗੀ ਵਾਲੇ ਪਾਤਸ਼ਾਹ ਪਿਆਰੇ ਸਤਿਗੁਰੂ ਦੀ ਗੋਦ ਵਿੱਚ ਚਲੀ ਜਾਏ। ਮੇਰੇ ਸਤਿਗੁਰੂ ਨੇ ਬਾਣੀ ਅੰਦਰ ਪ੍ਰਮਾਣ ਕੀਤਾ ਹੈ, ਮਨ ਤੋਂ ਜੋਰ ਸਰੂਪ ਹੈ ਆਪਣਾ ਮੂਲ ਪਛਾਣ, ਜਿੰਨਾ ਚਿਰ ਮੂਲ ਨਾ ਪਛਾਣਿਆ ਵੀ ਅਸੀਂ ਆਏ ਪਰਮੇਸ਼ਰ ਕੋਲੋਂ, ਮੁੱਢ ਨਾ ਜਾਣਿਆ ਵੀ ਪਰਮੇਸ਼ਰ ਦੇ ਭੇਜਿਆ ਹੈ, ਜਿਨ ਤੁਮ ਭੇਜੇ ਤਿਵੇਂ ਬੁਲਾਓ, ਸੁੱਖ ਸਹਿਜ ਸੇਤੀ ਕਰ ਲੈ।
ਸਹਿਜ ਦੀ ਅਵਸਥਾ ਪ੍ਰਾਪਤ ਕਰਕੇ ਸੁੱਖ ਪਾ ਕੇ ਸੰਸਾਰ ਦੇ ਵਾਹਿਗੁਰੂ ਦੀ ਗੋਦ ਵਿੱਚ ਤਾਂ ਜਾਇਆ ਜਾਵੇਗਾ ਜਿੰਨਾ ਚਿਰ ਮੂਲ ਨਾ ਪਛਾਣਿਆ ਨਹੀਂ, ਮੂਲ ਪਛਾਣਾ ਕੇ ਤੇ ਜਾਇਆ ਜਾਵੇ। ਤੋ ਭਾਈ ਮਨੀ ਸਿੰਘ ਸਾਹਿਬ ਨੇ ਆਖਿਆ ਤੇਰੇ ਟੋਕੇ ਦੇ ਉਹਨੂੰ ਡਰੇਗਾ, ਡਰਿਆ ਮੈਂ ਇਸ ਗੱਲ ਤੋਂ ਵੀ ਸਰਕਾਰ ਤੈਨੂੰ ਨੌਕਰੀ ਤੋਂ ਕੱਢ ਦੇਵੇਗੀ, ਤੇਰਾ ਜੀਆ ਜਦ ਭੁੱਖਾ ਮਰ ਜਾਵੇਗਾ, ਤੂੰ ਆਪਣੀ ਜ਼ੋਰ ਜਮੈਸ਼ੀ ਕਰ ਲੈ। ਭਾਈ ਮਨੀ ਸਿੰਘ ਸਾਹਿਬ ਦੀ ਰਚਨਾ ਤੋਂ ਸ਼ਬਦ ਸੁਣ ਕੇ ਜਲਾਲਪੁਰ ਵਿੱਚ ਆ ਗਏ। ਹੁਣ ਜਦੋਂ ਸ਼ਿਕਾਰ ਸ਼ਿਕਾਰੀ ਨੂੰ ਵਿਗਾਰੇ, ਸ਼ਿਕਾਰੀ ਦੀ ਕਮਾਨ ਤੇ ਤਰਕਸ਼ ਚੜਾਇਆ ਹੋਵੇ ਤੇ ਸ਼ਿਕਾਰ ਆਖੇ ਵੀ ਤੇਰਾ ਨਿਸ਼ਾਨਾ ਖੁੰਝਾ ਨਹੀਂ, ਜਰਾ ਚੰਗੀ ਤਰ੍ਹਾਂ ਤੁੱਕ ਕੇ ਨਿਸ਼ਾਨਾ ਮਾਰੀ, ਤੇਰੀ ਤਾਕ ਖੁੰਝ ਨਾ ਜਾਂਦੀ ਹੋਵੇ, ਤੇ ਫਿਰ ਸ਼ਿਕਾਰੀ ਹੈ ਗੋਰ ਧਰਤੀ ਦੇ ਲਾ ਕੇ ਬੜੇ ਅੱਛੇ ਤਰੀਕੇ ਨਾਲ ਆਪਣਾ ਨਿਸ਼ਾਨਾ ਮਾਰਦਾ ਹੈ। ਇੱਥੇ ਭਾਈ ਮਨੀ ਸਿੰਘ ਸਾਹਿਬ ਜੀ ਹਕੂਮਤ ਦੇ ਸ਼ਿਕਾਰ ਨੇ ਤੇ ਜਲਾਦ ਹੈ ਸ਼ਿਕਾਰੀ, ਤੇ ਭਾਈ ਮਨੀ ਸਿੰਘ ਸਾਹਿਬ ਜੀ ਸ਼ਿਕਾਰੀ ਨੂੰ ਵਿਗਾੜ ਰਹੇ ਨੇ, ਮਿੱਤਰਾ ਸਰਕਾਰ ਦੇ ਹੁਕਮਾਂ ਦੀ ਪਾਲਣਾ ਕਰ, ਤੈਨੂੰ ਬੰਦ ਬੰਦ ਕੱਟਣ ਦਾ ਹੁਕਮ ਹੈ, ਤੂੰ ਗੁੱਟ ਤੇ ਵਾਰ ਕਰ ਰਿਹਾ, 14 ਬੰਦ ਛੱਡ ਹੀ ਦਿੱਤੇ ਨੇ, 15ਵੇਂ ਤੇ ਵਾਰ ਕਰ ਲੰਗਾ, ਤੇ ਖਿਰ ਗਿਆ ਜਲਾਦ। ਹੁਣ ਗੁਰੂ ਕੇ ਸਿੱਖ ਦੀ ਕੁਰਬਾਨੀ ਹੋਣ ਲੱਗੀ ਹੈ, ਸੁਣਿਓ ਨਾ ਦਰਸ਼ਨ ਕਰਿਓ ਭਾਈ ਮਨੀ ਸਿੰਘ ਸਾਹਿਬ ਦੇ। ਗੁਰੂ ਕੇ ਪਿਆਰੇ ਸਿੱਖੋ ਸਿੰਘ ਸਾਹਿਬ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਮਨੀ ਸਿੰਘ ਸਾਹਿਬ ਜੀ ਨਕਾਰ ਚੌਂਕ ਵਿੱਚ ਬੈਠੇ ਨੇ, ਮਗਰ ਸੁਦੀ ਪੰਚਮੀ, ਹਜ਼ਾਰਾਂ ਦੀ ਤਾਦਾਦ ਵਿੱਚ ਲੋਕਾਂ ਦਾ ਇਕੱਠ, ਸੱਚੇ ਪਾਤਸ਼ਾਹ ਦੇ ਪਿਆਰੇ ਸਿੱਖ ਨੇ ਜਪਜੀ ਸਾਹਿਬ ਦਾ ਪਾਠ ਆਰੰਭ ਕਰ ਲਿਆ ਔਰ ਬਾਣੀ ਪੜ੍ਹੀ ਜਾਂਦਾ ਹੈ ਆਪਣੀ ਰਚਨਾ ਤੋਂ, ਕਿਉਂਕਿ ਉਹ ਜੋਤ ਸੁਰੂਪ ਹੈ, ਉਹ ਬਾਣੀ ਪੜ੍ਹੀ ਜਾਂਦਾ ਤੇ ਜਲਾਦ ਆਪਣਾ ਕਰਮ ਕਰ ਰਿਹਾ। ਗੁਰੂ ਕਾ ਪਿਆਰਾ ਸਿੱਖ ਸ਼ਹਾਦਤ ਦਾ ਬਾਟਾ ਕਿਵੇਂ ਛੱਡ ਰਿਹਾ, ਦਰਸ਼ਨ ਕਰੋ ਭਾਈ ਮਨੀ ਸਿੰਘ ਸਾਹਿਬ ਜੀ ਦੇ ਇਹਨਾਂ ਸ਼ਬਦਾਂ ਰਾਹੀਂ ਤੁਹਾਡੀ ਸੇਵਾ ਹੋਣਗੀ।
ਭਾਈ ਮਨੀ ਸਿੰਘ ਸਾਹਿਬ ਦੀ ਚੌਂਕੜਾ ਮਾਰ ਕੇ ਬੈਠ ਗਏ। ਜਲਾਬ ਨੇ ਟੋਕਾ ਫੜਿਆ ਅਤੇ ਭਾਈ ਸਾਹਿਬ ਨੇ ਸੱਜਾ ਹੱਥ ਅੱਡੇ 'ਚ ਰੱਖ ਦਿੱਤਾ। ਜਲਾਬ ਦੇ ਟੋਕੇ ਦਾ ਵਾਰ ਹੋਇਆ, ਹੱਥ ਦੀ ਪਹਿਲੀ ਉਂਗਲੀ ਇੱਕ ਪੋਟਾ ਲਾ ਕੇ ਧਰਤੀ 'ਤੇ ਕੱਟ ਦਿੱਤਾ। ਭਾਈ ਸਾਹਿਬ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ, ਫਿਰ ਦੂਜਾ ਪੋਟਾ, ਫਿਰ ਤੀਜਾ ਪੋਟਾ, ਫਿਰ ਨਾਗਲੀ ਉਂਗਲੀ ਦੀ ਵਾਰੀ ਆਈ, ਤਿੰਨ ਪੋਟੇ ਉਹਦੇ ਕੱਟੇ, ਫਿਰ ਚੀਚੀ ਲਾਗਲੀ ਉਂਗਲੀ ਦੀ ਵਾਰੀ ਆਈ, ਤਿੰਨ ਪੋਟੇ ਇਹਦੇ ਕੀਤੇ, ਤਿੰਨ ਪੋਟੇ ਚੀਚੀ ਦੇ ਹੋਏ, ਦੋ ਅੰਗੂਠੇ ਦੇ ਹੋਏ, 15 ਗੁੱਟ ਅਤੇ 16 ਕਿਤੇ ਅਤੇ 17 ਮੋਢੇ ਨੇ, 17 ਟੋਟੇ ਭਾਈ ਸਾਹਿਬ ਦੇ ਸੱਜੇ ਹੱਥ ਦੇ ਬਾਜੂ ਦੀ ਧਰਤੀ 'ਤੇ ਪੈ ਗਏ। ਸਿੱਖ ਦੀ ਰਸਨਾ ਤੋਂ ਜਪਜੀ ਸਾਹਿਬ ਦਾ ਪਾਠ ਨਿਰੰਤਰ ਚੱਲ ਗਿਆ। ਫਿਰ ਇਸੇ ਤਰ੍ਹਾਂ ਜਲਾਬ ਨੇ ਖੱਬੇ ਪਾਸੇ ਆਪਣਾ ਕੰਮ ਸ਼ੁਰੂ ਕਰ ਦਿੱਤਾ। ਅਨੋਖਾ ਜਲਵਾ ਸੀ, ਅਨੋਖੀ ਝਲਕ ਸੀ ਸਿੱਖ ਦੇ ਚਿਹਰੇ ਦੇ ਉੱਤੇ ਚੜ੍ਹੀ ਰਹੀ। ਰੱਬ ਵਿੱਚ ਰੰਗੀਆਂ ਹੋਈਆਂ ਆਤਮਾ ਸਰੀਰ ਨੂੰ ਕੋਈ ਮੁਸ਼ਕਿਲ ਆਵੇ ਮਹਿਸੂਸ ਨਹੀਂ ਕਰਦੀਆਂ, ਕਿਉਂਕਿ ਉਨ੍ਹਾਂ ਚਿਰ ਦੁੱਖ ਹੁੰਦਾ ਹੈ ਜਦੋਂ ਅਸੀਂ ਸਰੀਰ ਨੂੰ ਆਪਣਾ ਸਮਝ ਲਈਏ। ਜਦੋਂ ਗੁਰੂ ਦੀ ਇਮਾਨਤ ਸਮਝ ਲਈਏ ਫਿਰ ਸਰੀਰ ਨੂੰ ਦੁੱਖ ਨਹੀਂ ਹੁੰਦਾ, ਗੁਰੂ ਜਾਣੇ ਅਤੇ ਗੁਰੂ ਦਾ ਕਰਮ ਜਾਣੇ। ਜਪਜੀ ਸਾਹਿਬ ਦੀ ਬਾਣੀ ਪੜ੍ਹਦਾ ਹੈ ਸਿੱਖ, ਫਿਰ ਖੱਬੇ ਪਾਸੇ ਜਲਾਬ ਨੇ ਇਸੇ ਤਰ੍ਹਾਂ ਮਾਰ ਦਿੱਤੇ, 17 ਟੁਕੜੇ ਖੱਬੇ ਬਾਜੂ ਦੇ ਕਰ, ਫਿਰ ਪੈਰਾਂ 'ਤੇ ਕੰਮ ਸ਼ੁਰੂ ਹੋਇਆ, ਚੂੜੇ ਤੱਕ ਆ ਗਿਆ ਜਲਾਬ। ਸਤਿਕਾਰ ਜੋ ਖਾਲਸਾ ਜੀ, ਫਿਰ ਖੱਬੀ ਲੱਤਾਂ ਇਸੇ ਤਰ੍ਹਾਂ ਵਾਰ ਕਰਦਾ ਕਰਦਾ ਟੁਕੜੇ ਕਰਦਾ ਕਰਦਾ ਜਲਾਬ ਆਪਣਾ ਕਰਮ ਪੂਰਾ ਕਰ ਗਿਆ। ਫਿਰ ਜਲਾਬ ਨੇ ਹੱਥ ਵਿੱਚ ਤਲਵਾਰ ਫੜ ਲਈ। ਭਾਈ ਮਨੀ ਸਿੰਘ ਸਾਹਿਬ ਜੀ ਨੇ ਆਪਣੀ ਰਸਨਾ ਤੋਂ ਗਾਵਿਆ, ਜਿੰਨੀ ਨਾਮ ਤੇ ਆਇਆ ਗੈ ਮੁਸ਼ਕਤ ਕਾਲ, ਨਾਨਕ ਤੈਨੂੰ ਖੁਜਲੇ ਖੇਤੀ ਛੁੱਟੀ ਨਾ। ਹੁਣ ਮੁਖਜਲੇ ਤਾਂ ਭਾਈ ਮਨੀ ਸਿੰਘ ਵਰਗਿਆਂ ਦੇ ਹੋਣਗੇ ਨਾ, ਸਾਡੇ ਥੋੜ੍ਹੇ ਹੋਣਗੇ। ਰੱਬ ਦੀ ਦਰਗਾਹ ਵਿੱਚ ਮੁਖਜਲਾ ਕਿਹਦਾ ਹੋਵੇਗਾ? ਜਿਹੜਾ ਚੋਰੀ ਕਰਦਾ ਹੋਵੇਗਾ, ਜਿਹੜਾ ਸਿੱਖਾਂ ਦਾ ਖੋਹ ਕੇ ਖਾਂਦਾ ਹੋਵੇਗਾ, ਜਿਹੜਾ ਗੁਰੂ ਕੀ ਦੌਲਤ ਦਾ ਚੋਰ ਹੋਵੇਗਾ, ਉਹਦਾ ਮੁਖਜਲਾ ਥੋੜ੍ਹਾ ਹੁੰਦਾ। ਉਹਦਾ ਹੋਵੇਗਾ ਜਿਹੜਾ ਕਾਲ ਖਾਏ ਪਿਛਾਥੋਂ ਦੇ ਨਾਨਕ ਰਾਖਸ਼ਾਂ। ਜਿਹੜਾ ਜਿਉਂਦੇ ਮਨੁੱਖਾਂ ਨੂੰ ਖਾਂਦਾ ਨਾ ਹੋਵੇਗਾ। ਮਾਨਸ ਖਾਣੇ ਸੰਸਾਰ ਵਿੱਚ ਬਹੁਤ ਵੇਖੇ ਜਾ ਸਕਦੇ ਨੇ, ਜੀਵ ਨੂੰ ਜੀਵ ਖਾਂਦੇ ਤਾਂ ਵੇਖੇ ਜਾਂਦੇ ਸੀ, ਮਨੁੱਖ ਨੂੰ ਮਨੁੱਖ ਖਾਂਦਾ ਵੇਖਿਆ ਜਾ ਸਕਦਾ। ਉਹਨਾਂ ਦੀ ਕੀਤੀ ਥੋੜ੍ਹੀ ਛੁੱਟਣੀ ਆ, ਉਹਨਾਂ ਨੇ ਰੱਬ ਦੀ ਦਰਗਾਹ ਵਿੱਚ ਉਜਲਾ ਮੁੱਖ ਲੈ ਕੇ ਥੋੜ੍ਹਾ ਜਾਣਾ। ਉਹਨਾਂ ਨੇ ਜਾਣਾ ਹੈ ਜਿਹੜੇ ਧਰਮ ਨੂੰ ਬਾਖੂਬੀ ਨਿਭਾ ਕੇ ਆਪਣੀ ਕੌਮ ਦਾ ਝੰਡਾ ਉੱਚਾ ਕਰਕੇ ਸੰਸਾਰ ਵਿੱਚੋਂ ਸ਼ਹਾਦਤ ਦਾ ਜਾਮ ਪੀ ਕੇ ਆਪਣੀ ਗੁਰੂ ਦੀ ਗੋਲੀ ਜਾਣ ਲਈ। ਤਲਵਾਰ ਦਾ ਵਾਰ ਹੋਇਆ, ਭਾਈ ਸਾਹਿਬ ਦੇ ਧਰਮ ਵੱਲੋਂ ਸਿਰ ਜੁਦਾ ਕਰ ਦਿੱਤਾ ਗਿਆ ਅਤੇ ਕਲਗੀ ਵਾਲੇ ਪਾਤਸ਼ਾਹ ਦਾ ਨਾਦੀ ਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦੀ ਜਾ ਰਿਹਾ। ਲਾਹੌਰ ਦੇ ਸਿੱਖਾਂ ਨੇ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੇ ਜਿਸਮ ਦੇ ਟੁਕੜੇ ਇਕੱਠੇ ਕੀਤੇ, ਉਹਨਾਂ ਦਾ ਅੰਤਿਮ ਸੰਸਕਾਰ ਕੀਤਾ, ਉਹਨਾਂ ਦੀ ਯਾਦ ਵਿੱਚ ਯਾਦਗਾਰ ਕਾਇਮ ਕੀਤੀ। ਇਸ ਤਰ੍ਹਾਂ ਧਰਮੀ ਨੇ ਆਪਣਾ ਧਰਮ ਕਮਾਇਆ। ਰਾਜਨੀਤਿਕ ਬੰਦਾ ਵੀ ਰਾਜਨੀਤੀ ਕਮਾਉਂਦਿਆਂ ਕਮਾਉਂਦਿਆਂ ਆਪਣੀ ਪ੍ਰਜਾ ਦਾ ਸੋਚੇ, ਉਸਦੀ ਜ਼ਿੰਮੇਵਾਰੀ ਹੈ। ਜਿਵੇਂ ਪਰਿਵਾਰ ਦਾ ਮੁਖੀ ਆਪਣੀ ਔਲਾਦ ਵੀ ਸੋਚਦਾ ਹੈ, ਰਾਜਨੀਤਿਕ ਆਗੂਆਂ ਦਾ ਫਰਜ਼ ਬਣਦਾ ਹੈ ਕੌਮ ਵੋਟ ਧਰਤੀ 'ਤੇ ਨਾ ਲਾ ਸਕੇ, ਕੌਮ ਆਪਣੀ ਗਰਦਨ ਉੱਚੀ ਕਰਕੇ ਚਲੇ। ਅਤੇ ਧਰਮੀ ਮਨੁੱਖਾਂ ਦਾ ਇਹ ਫਰਜ਼ ਬਣਦਾ ਹੈ, ਧਰਮ ਨੂੰ ਨੀਵਾਂ ਨਹੀਂ, ਇਹਦਾ ਝੰਡਾ ਬੁਲੰਦ ਰੱਖਣਾ ਚਾਹੀਦਾ। ਅਗਰ ਕੌਮ ਤੋਂ ਮੁਸ਼ਕਿਲ ਆਉਂਦੀ ਤਾਂ ਆਪਣੀ ਜ਼ਿੰਦਗੀ ਦੀ ਬਾਜ਼ੀ ਲਾ ਦਿਉ, ਇਹ ਨਾ ਹੋ ਵੀ ਆਪਣੀ ਹੋਟਲ ਖੋਲ੍ਹੀ ਜਾਓ ਅਤੇ ਕੌਮ ਵਾਲੇ ਕੰਢ ਕਰਕੇ ਬੈਠੋ। ਗੁਰੂ ਕਿਰਪਾ ਕਰੇ, ਭਾਈ ਮਨੀ ਸਿੰਘ ਵਰਗੇ ਮੇਰੀ ਕੌਮ ਨੂੰ ਆਗੂ ਮਿੰਟ ਵਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ। ਨਿਸ਼ਚਿਤ ਕੀਤਾ ਹੋਇਆ ਸਮਾਂ ਮਿੰਟ ਸਮਾਪਤ ਹੋ ਚੁੱਕਾ ਹੈ। ਭਾਈ ਸਾਹਿਬ ਦੇ ਪਾਪ ਪਵਿੱਤਰ ਇਤਿਹਾਸ ਵਿੱਚ ਗੁਰੂ ਕੀ ਸੰਗਤ ਨੇ ਮਹਾਰਾਜ ਦੇ ਬਖਸ਼ੇ ਖਜ਼ਾਨਿਆਂ ਨੂੰ ਸਫਲ ਕਰਦਿਆਂ ਮੈਂ ਅਰਦਾਸ ਕਰਾਈ, ਮਹਾਰਾਜ ਨਾਮਦਾਨ ਬਖਸ਼ੀ, ਆਗਿਆ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।